बोले सोने हाल सास भी अकाल। पंजाबी विरसा प्रोग्राम दे विच कीता जांदा है तुहाडा बहुत बहुत स्वागत। मैं हाँ तुहाडी अपनी रूप दविंदर कौर और ये वो प्रोग्राम है जिथे असी पंजाबियों नू एक प्लेटफॉर्म देंदे हाँ और ये प्लेटफॉर्म वो है जिथे असी गल करते हाँ साढ़े सभ्याचार की साढ़े विरसे की। और जदों भी कोई पंजाब तो चल के साढ़े तक आता है तो सानू बहुत ही खुशी हुंदी है क्योंकि वो जिहड़े मेहमान पंजाब तो आउंदे ने वो अपने नाल पंजाब की खुशबू लैके आउंदे ने साढ़े वास्ते बहुत प्यार लैके आउंदे ने। और जिहड़ा अज का प्रोग्राम है इस दे विच भी कुछ ऐसे ही मेहमान साढ़े कोल पहुँचे ने तो मैं ये भी गल जरूर करना चाहवागी कि साढ़े इस प्रोग्राम दे विच असी एक ये सुनेहा देने की कोशिश करते हैं कि जिहड़े साढ़े बच्चे ने जां जिहड़े साढ़े यंगस्टर्स ने वो साढ़े विरसे दे नाल जुड़े रहन वो साढ़े सभ्याचार दे नाल जुड़े रहन। जिहड़ा साढ़ा गीत संगीत है जिहड़ा साढ़ा पंजाबी सिनेमा है इस दे विच एक बहुत वड्डा रोल अदा कर रहा है क्योंकि एक जमाना सी जदों सिर्फ इक्को ही विषय ते पंजाबी फिल्मां बनदियां सन पर हुण जिहड़ा पंजाबी सिनेमा है इसने अपना स्टैंडर्ड बहुत वधा लिया है और पंजाबी सिनेमे दे विच सानू बहुत वधिया वधिया जिहड़ियां फिल्मां ने वो देखण नू मिल रहियां ने जिन्हां दे विच सच्चियां सुच्चियां कहानियां जिहड़ियां ने वो दर्शकां दे रूबरू हुंदियां ने। तो एक ऐसी ही कहानी की एक ऐसी ही फिल्म की गल अज असीं इस शो दे विच करांगे और जिहड़े साढ़े एक गैसट साढ़े प्रोग्राम दे मेहमान बन के आए ने हुण असीं इहनां दी की तारीफ करिए जी। भी पंजाब दा गभरू मुक्तसर दे इलाके दा पूरा कैंट पंजाबी पर जाके उसने अपना नाम बना लिया बॉलीवुड दे विच। भी उहनां नूं बहुत सारियां ऑफर्स आईयां ते बास्केटबॉल खेलण वाला ये बंदा जिन्हें कि लॉयर दी डिग्री भी कीती होई है पर ये हुण इस टाइम ते अपना पूरी धांक जमा रहे ने बॉलीवुड दी इंडस्ट्री दे विच। तो इन्हां नूं मैनूं हुण समझ नहीं आउंदी कि मैं दीप सिद्धू जी कह के बुलावां जां कह के बुलावां जोरा दस नंबरिया। बहुत बहुत स्वागत है दीप जी तुहाडा इस स्टूडियो दे विच। धन्यवाद जी, थैंक यू सो मच। किवें दा तुहानूं फील हो रहा है यूके आए हो तो सारे पासे धुम्मां पै गईआं कि दीप सिद्धू आ गया, किस तरह का फील कर रहे हो? धुम्मां तो मैनूं एक्चुअली सच्ची नहीं पता पर ये जरूर है भी प्यार बहुत मिल रहा जी ਉਹ ਬਹੁਤ ਵਧੀਆ ਫੀਲ ਆ ਉਸ ਚੀਜ਼ ਦੀ, ਬੜਾ ਚੰਗਾ ਮਹਿਸੂਸ ਹੁੰਦਾ ਇਸ ਗੱਲ ਨੂੰ ਜਦੋਂ ਤੁਹਾਨੂੰ ਆਪਣੱਤ ਮਿਲਦੀ ਆ, ਆਪਦਿਆਂ ਦਾ ਪਿਆਰ ਮਿਲਦਾ, ਬਹੁਤ ਵਧੀਆ ਇੱਕ ਤੁਹਾਡੇ ਅੰਦਰ ਜਜ਼ਬੇ ਨੂੰ ਭਰ ਦਿੰਦਾ ਜੀ। ਜੀ, ਜਿਹੜੇ ਸਾਡੇ ਦਰਸ਼ਕ ਵੈਸੇ ਤਾਂ ਸਾਡੇ ਪੰਜਾਬੀ ਫਿਲਮਾਂ ਨੂੰ ਦੇਖਣ ਵਾਲੇ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਕਿ ਤੁਸੀਂ ਰਮਤਾ ਜੋਗੀ ਜਿਹੜੀ ਫਿਲਮ ਸੀਗੀ ਉਹਦੇ ਜ਼ਰੀਏ ਆਪਣੀ ਇੱਕ ਪਹਿਚਾਣ ਬਹੁਤ ਵਧੀਆ ਤਰੀਕੇ ਨਾਲ ਬਣਾ ਚੁੱਕੇ ਹੋ। ਹਾਂਜੀ, ਜੋਰਾ ਦਸ ਨੰਬਰੀਆ ਤੁਹਾਡੀ ਦੂਜੀ ਫਿਲਮ ਹੈ। ਹਾਂਜੀ, ਇਸ ਫਿਲਮ ਦੇ ਬਾਰੇ ਦੋ ਚਾਰ ਸ਼ਬਦ ਜਿਹੜੇ ਆ ਪਹਿਲਾਂ ਸਾਡੇ ਨਾਲ ਸਾਂਝੇ ਕਰੋ, ਫਿਰ ਅਸੀਂ ਤੁਹਾਨੂੰ ਸਵਾਲ ਪੁੱਛਾਂਗੇ, ਤੁਸੀਂ ਸਾਡੇ ਸਵਾਲਾਂ ਦਾ ਫਿਰ ਜਵਾਬ ਦਿਓ। ਬਿਲਕੁਲ ਜੀ, ਪਰ ਦੋ ਚਾਰ ਗੱਲਾਂ ਇਸ ਫਿਲਮ ਦੇ ਬਾਰੇ। ਹਾਂਜੀ, ਇਹ ਜਿਹੜਾ ਸੱਚੀਆਂ ਅਤੇ ਸੁੱਚੀਆਂ ਕਹਾਣੀਆਂ ਤੁਸੀਂ ਲਫਜ਼ ਕਹੇ ਬੜੇ ਕਮਾਲ ਦੇ ਅਤੇ ਬੜੇ ਸੋਹਣੇ ਉਹ ਲਫਜ਼ ਸੀ, ਇਹ ਉਹ ਜਿਹੀ ਕਹਾਣੀ ਹੈ ਜੀ। ਇੱਕ ਬੜੀ ਇਮਾਨਦਾਰੀ ਨਾਲ ਅਸੀਂ ਬਹੁਤ ਇਮਾਨਦਾਰੀ ਨਾਲ ਮਿਹਨਤ ਕੀਤੀ ਆ ਅਤੇ ਗਿੱਲ ਸਾਹਿਬ ਜਿਹੜੇ ਸਾਡੇ ਰਾਈਟਰ ਡਾਇਰੈਕਟਰ ਹੈ ਜੀ ਸਰਦਾਰ ਅਮਰਦੀਪ ਸਿੰਘ ਗਿੱਲ, ਉਹਨਾਂ ਨੇ ਲਿਖੀ ਆ, ਉਹਨਾਂ ਨੇ ਡਾਇਰੈਕਟ ਕੀਤੀ ਆ ਫਿਲਮ ਇਹ। ਅਤੇ ਜਿਹੜੇ ਇਸ 'ਚ ਦਿੱਗਜ਼ ਜਿਹੜੇ ਪੰਜਾਬੀ ਸਿਨੇਮਾ ਦੇ ਆ ਉਹ ਆਪਾਂ ਧਰਮ ਜੀ ਤੋਂ ਸ਼ੁਰੂ ਕਰਦੇ ਹਾਂ ਅਤੇ ਫਿਰ ਮੁਕਲ ਕੋਲ ਮੁਕਲ ਦੇਵ, ਸਰਦਾਰ ਸੋਹੀ ਸਾਹਿਬ, ਹੌਬੀ ਧਾਲੀਵਾਲ, ਯਾਦ ਗਰੇਵਾਲ, ਮਹਾਂਵੀਰ ਭੁੱਲਰ ਸਾਹਿਬ, ਆਸ਼ੀਸ਼ ਦੁੱਗਲ ਜੀ ਐਂਡ ਇੱਕ ਹਿੰਦੀ ਸਿਨੇਮਾ ਦੇ ਮੁਕੇਸ਼ ਤਿਵਾੜੀ, ਸਾਰੇ ਜਿਹੜੇ ਆਰਟਿਸਟ ਆ, ਕੁਲ ਸਿੱਧੂ ਜਿਹੜੀ ਸਾਡੀ ਹੀਰੋਇਨ, ਸੋਨੇ ਵਰਗੇ ਨਾਮ ਨੇ ਸਾਰੇ, ਉਹ ਇਸ ਹੀਰੇ ਵਰਗੀ ਫਿਲਮ ਦੇ ਵਿੱਚ ਨੇ। ਹਾਂ, ਸਾਰੇ ਖਾਲਸ ਬੰਦੇ ਆ ਜਿਹੜੇ ਉਹ ਇਸ ਫਿਲਮ 'ਚ ਆ ਜੀ। ਮੈਨੂੰ ਤੁਹਾਡੀ ਇੱਕ ਦੋ ਸ਼ਬਦ ਤੁਸੀਂ ਬੋਲਦੇ ਹੋ ਮੈਨੂੰ ਬਹੁਤ ਅੱਛੇ ਲੱਗਦੇ ਨੇ, ਇੱਕ ਤਾਂ ਤੁਸੀਂ ਬੋਲਿਆ ਖਾਲਸ, ਹਾਂਜੀ, ਇਹ ਮੈਂ ਵੀ ਬਹੁਤ ਸ਼ਬਦ ਵਰਤਦੀ ਹਾਂ। ਠੀਕ ਹੈ ਜੀ। ਅਤੇ ਦੂਜਾ ਜਿਹੜਾ ਸ਼ਬਦ ਤੁਸੀਂ ਵਰਤਦੇ ਹੋ ਘੈਂਟ। ਅੱਛਾ ਜੀ, ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਘੈਂਟ ਦਾ ਮਤਲਬ ਤੁਹਾਡੇ ਹਿਸਾਬ ਨਾਲ ਕੀ ਹੈ? ਘੈਂਟ ਦਾ ਮਤਲਬ ਮੇਰੇ ਹਿਸਾਬ ਨਾਲ ਜੀ ਇੱਕ ਸੰਪੂਰਨ ਜਿਹੜੀ ਗੱਲ ਹੁੰਦੀ ਆ ਜੀ, ਇੱਕ ਜਿਹੜੀ ਪੂਰੀ ਹੋ ਜਾਂਦੀ ਆ, ਗੂੜੀ ਗੱਲ ਹੁੰਦੀ ਆ, ਉਹ ਕਹਿੰਦੇ ਯਾਰ ਆਹ ਤਾਂ ਘੈਂਟ ਗੱਲ ਆ ਇਹ ਪੂਰੀ। ਸੋ ਇਹ ਜਿਹੜੀ ਫਿਲਮ ਹੈ ਤੁਹਾਡੇ ਹਿਸਾਬ ਨਾਲ ਇਹ ਖਾਲਸ ਹੈ ਜਾਂ ਘੈਂਟ ਹੈ? ਇਹ ਦੋਨੇ, ਇਹਦੇ 'ਚ ਜੇ ਖਾਲਸ ਕਹਿੰਦੇ ਹਾਂ ਤਾਂ ਘੈਂਟ ਆਪੇ ਆਪੇ ਇਹਦੇ 'ਚ ਆ ਜਾਂਦਾ ਜੀ, ਇਹ ਘੈਂਟ ਵੀ ਆ ਖਾਲਸ ਵੀ ਆ ਜੀ।
अच्छा चलो अज मैं दसदी जावां साडे दर्शकां नूं कि साडे स्टूडियो दे विच पहुंचे होए ने दीप सिद्धू जी जिन्हां दे नाल असीं गल्लबात कर रहे हां जोरा दस नंबरिया जिहड़ी पंजाबी फिल्म हैगी आ पर जिहड़ा इहदा स्टैंडर्ड हैगा बिल्कुल बॉलीवुड फिल्मां वाला हैगा हांजी थोड़ा जिहा असीं ट्रेलर इहदा देखिया सी ठीक है जी तुसीं इस तरह दा बैठे बड़े मतलब लगदा है कि तुहाडा सुभाव बड़ा निर्मल है बड़े मतलब प्यार नाल हौली हौली बोलण वाले हो पर जिहड़ा ਫਿਲਮ ਦੇ ਵਿੱਚ ਤੁਹਾਡਾ ਰੋਲ ਹੈਗਾ ਹਾਂਜੀ ਉਹ ਬੜਾ ਜ਼ਬਰਦਸਤ ਹੈ ਕਿਉਂਕਿ ਜਿਹੜੇ ਪੋਸਟਰਸ ਨੇ ਫਿਲਮ ਦੇ ਜਾਂ ਜਿਹੜੇ ਅਸੀਂ ਤੁਹਾਡਾ ਟ੍ਰੇਲਰ ਦੇਖਿਆ ਹੈਗਾ ਉਹਦੇ ਵਿੱਚ ਤੁਹਾਡੀ ਜਿਹੜੀ ਲੁੱਕ ਹੈਗੀ ਆ ਬੜੀ ਐਂਗਰੀ ਯੰਗ ਮੈਨ ਵਾਲੀ ਹੈਗੀ ਆ ਹਾਂਜੀ ਟੈਲ ਅਸ ਅਬਾਊਟ ਦੈਟ ਉਹ ਕੈਰੈਕਟਰ ਇੱਕ ਰਿਬੈਲ ਦੀ ਕਹਾਣੀ ਹੈ ਇੱਕ ਉਹ ਜਿਹਦੇ ਅੰਦਰ ਬਹੁਤ ਗੁੱਸਾ ਗੁੱਸਾ ਉਹ ਸਮਾਜ ਪ੍ਰਤੀ ਆ ਉਹਦੇ ਰਿਸ਼ਤਿਆਂ ਤੋਂ ਉਹਨੂੰ ਵਿਸ਼ਵਾਸ ਉੱਠ ਚੁੱਕਿਆ ਅਤੇ ਉਹ ਇੱਕ ਇਹੋ ਜਿਹਾ ਨੌਜਵਾਨ ਆ ਜਿਹੜੇ ਜਿਵੇਂ ਪੰਜਾਬ 'ਚ ਆਪਣੇ ਵੱਸਦੇ ਆ ਜਾਂ ਕਹਾਣੀਆਂ ਵਾਪਰਦੀਆਂ ਜਾਂ ਘਟਨਾ ਉੱਥੇ ਵਾਪਰਦੀਆਂ ਇਹ ਉਹੋ ਜਿਹੀ ਇੱਕ ਕਹਾਣੀ ਹੈ ਜੀ ਉਹਨੂੰ ਚੈਨਲਾਈਜ਼ ਕਰਨਾ ਨਹੀਂ ਆਉਂਦਾ ਹੁੰਦਾ ਉਸ ਚੀਜ਼ ਨੂੰ ਅਤੇ ਕਹਾਣੀ ਬਚਪਨ ਤੋਂ ਸ਼ੁਰੂ ਹੁੰਦੀ ਆ ਬਚਪਨ ਬਹੁਤ ਟਰੋਮੇਟਾਈਜ਼ਡ ਜਿਹਾ ਬਚਪਨ ਆ ਅਤੇ ਉਹ ਜਿਹੜੇ ਜਜ਼ਬਾਤ ਆ ਪੂਰੀ ਕਹਾਣੀ 'ਚ ਉਹਨੂੰ ਉਹੀ ਲੈ ਕੇ ਚੱਲਦੇ ਆ ਅੱਗੇ ਅਤੇ ਉਹ ਇੱਕ ਕੈਰੈਕਟਰ ਆ ਉਹ ਫਿਲਮ 'ਚ ਇੱਕ ਜਿਹੜਾ ਕੈਰੈਕਟਰ ਆ ਉਹ ਆ ਜੀ ਇਹ ਮੈਂ ਜਿਹੜਾ ਆਪ ਆ ਉਹ ਯਾਨੀ ਜਿਹੜਾ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਜੋਰਾ ਦਸ ਨੰਬਰੀ ਹੈ ਹਾਂਜੀ ਅਤੇ ਜਿਹੜਾ ਦੀਪ ਸਿੱਧੂ ਹੈ ਹਾਂਜੀ ਇਹਦੇ ਵਿੱਚ ਹਜ਼ਾਰਾਂ ਮੀਲਾਂ ਦਾ ਫਰਕ ਹੈ ਨਹੀਂ ਜ਼ਿਆਦਾ ਫਰਕ ਨਹੀਂ ਹੈ ਜੀ ਅੱਛਾ ਥੋੜ੍ਹਾ ਐਕਸਪਲੇਨ ਕਰੋ ਇਸ ਗੱਲ ਨੂੰ ਫਿਰ ਮੈਂ ਤੁਹਾਨੂੰ ਦੱਸਦਾ ਇਹ ਆਏ ਹਾਂ ਜੀ ਵੀ ਜਿਹੜੇ ਇਲਾਕੇ ਦੇ ਅਸੀਂ ਹੈਗੇ ਹਾਂ ਜੀ ਜਾਂ ਪੰਜਾਬ ਦੇ ਜਿਹੜੇ ਆਪਣੇ ਬੰਦੇ ਹੁੰਦੇ ਆ ਉਹਨਾਂ 'ਚ ਵੈਲੀ ਪੁਣਾ ਤਾਂ ਸਾਨੂੰ ਗੁੜਤੀ ਮਿਲਦੀ ਹੈ ਇਸ ਚੀਜ਼ ਦੀ ਹੈ ਨਾ ਉਹਦਾ ਹੁੰਦਾ ਹੀ ਆ ਉਹ ਵੈਲੀ ਪੁਣਾ ਮਤਲਬ ਕਿ ਜਿੱਥੇ ਯਾਰੀ ਲਾ ਲਈ ਜਿੱਥੇ ਦੁਸ਼ਮਣੀ ਪੈ ਗਈ ਫਿਰ ਉੱਥੇ ਮਤਲਬ ਦੇਖਣਾ ਨਹੀਂ ਫਿਰ ਹਾਂ ਦੁਸ਼ਮਣੀ ਵਾਲੀ ਗੱਲ ਆਈ ਨਹੀਂ ਹੁੰਦੀ ਪਰ ਇਹ ਆ ਵੀ ਸਾਡੇ ਤੋਂ ਟਿੰਗਲਬਾਜ਼ੀ ਨਹੀਂ ਚਰੀ ਜਾਂਦੀ ਮਤਲਬ ਪਿਆਰ ਨਾਲ ਤੁਸੀਂ ਜਾਨ ਵੀ ਕੱਢ ਲਓ ਗੁੱਸੇ ਨਾਲ ਤੁਸੀਂ ਕੁਛ ਨਹੀਂ ਕਰ ਸਕਦੇ ਸਾਨੂੰ ਟੇਢਾ ਕੰਮ ਜਾਣਾ ਸਾਡੇ ਨਾਲ ਕਰੋ ਤੇ ਨਾ ਸਾਨੂੰ ਚੰਗਾ ਲੱਗਦਾ ਜੀ ਸਿੱਧੀ ਗੱਲ ਆ ਕੇ ਕਰੋ ਤੇ ਅਸੀਂ ਐਨ ਜਮਾ ਨਾਲ ਆਪਦੇ ਗਲੇ ਨਾਲ ਲਾ ਕੇ ਪੂਰੀ ਜਿੰਨਾ ਕੁ ਸਾਡੇ ਤੋਂ ਹੋ ਸਕਦਾ ਉਦੋਂ ਜ਼ਿਆਦਾ ਕਰਦੇ ਹਾਂ ਜੀ ਇਸ ਫਿਲਮ ਦੇ ਵਿੱਚ ਤੁਹਾਨੂੰ ਧਰਮ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਪਤਾ ਕਿ ਤੁਸੀਂ ਧਰਮ ਜੀ ਧਰਮਿੰਦਰ ਜੀ ਦੇ ਬਹੁਤ ਕਲੋਸ ਹੈਗੇ ਹੋ ਉਹਨਾਂ ਦੇ ਨਾਲ ਤੁਹਾਡਾ ਬੜਾ ਪਿਆਰ ਹੈ ਕਿਸ ਤਰ੍ਹਾਂ ਮਤਲਬ ਇੱਕ ਕਿਸਮਤ ਵਾਲੇ ਹੋ ਤੁਸੀਂ ਉਹਨਾਂ ਦਾ ਪਿਆਰ ਤੁਹਾਨੂੰ ਮਿਲ ਰਿਹਾ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਉਹਨਾਂ ਦੇ ਨਾਲ ਕੰਮ ਕਰਕੇ ਇਸ ਫਿਲਮ 'ਚ ਉਹ ਮੈਂ ਹਮੇਸ਼ਾ ਕਹਿੰਦਾ ਹੁੰਦਾ ਧਰਮ ਜੀ ਬਹੁਤ ਕਮਾਲ ਦੇ ਇਨਸਾਨ ਆ ਬਾ ਕਮਾਲ ਇਨਸਾਨ ਆ ਉਹ ਐਂਡ ਉਹਨਾਂ ਦੀ ਸਾਦਗੀ ਆ ਜਿਹੜੀ ਉਹ ਜਿਵੇਂ ਮਿਲਦੇ ਆ ਸਾਰਿਆਂ ਨੂੰ ਜਿਵੇਂ ਪਿਆਰ ਦਿੰਦੇ ਆ ਸਾਰਿਆਂ ਨੂੰ ਅਪਣੱਤ ਜਿਹੜੀ ਉਹਨਾਂ 'ਚ ਆ ਤੁਸੀਂ ਜਾਓਗੇ ਤੁਹਾਨੂੰ ਜਮ੍ਹਾਂ ਆਪਦਾ ਬਣਾ ਲੈਣਗੇ ਤੁਹਾਨੂੰ ਐਂ ਲੱਗਣਾ ਹੀ ਨਹੀਂ ਵੀ ਤੁਸੀਂ ਧਰਮਿੰਦਰ ਨਾਲ ਬੈਠੇ ਹੋ ਅਤੇ ਕਿਸੇ ਐਡੇ ਵੱਡੇ ਸਟਾਰ ਨਾਲ ਗੱਲ ਕਰ ਰਹੇ ਹੋ ਅਤੇ ਫਿਰ ਉਹਨਾਂ 'ਚ ਜਿਹੜਾ ਪੰਜਾਬ ਆ ਜੜ੍ਹਾਂ ਉਹਨਾਂ ਦੀਆਂ ਉੱਥੋਂ ਕਦੇ ਹੀ ਨਹੀਂ ਨਿਕਲੀਆਂ ਉਹ ਜੜ੍ਹਾਂ ਅੱਜ ਵੀ ਉਹਨਾਂ 'ਚ ਉਵੇਂ ਹੀ ਆ ਉਹ ਮਾਸੂਮੀਅਤ ਉਹਨਾਂ 'ਚ ਅੱਜ ਵੀ ਉਵੇਂ ਹੀ ਆ ਉਹ ਕਦੇ ਉਹ ਕਰਪਟ ਹੀ ਨਹੀਂ ਹੋਏ ਤਾਂ ਇਹ ਚੀਜ਼ਾਂ ਬਹੁਤ ਸਿੱਖਣ ਨੂੰ ਮਿਲਦੀਆਂ ਮੈਂ ਇਹ ਗੱਲ ਤੁਹਾਡੀ ਬਿਲਕੁਲ ਠੀਕ ਆ ਖੁਸ਼ ਕਿਸਮਤ ਆ ਮੈਂ ਵੀ ਉਹਨਾਂ ਦੇ ਨਾਲ ਮੈਨੂੰ ਰਹਿਣ ਦਾ ਮੌਕਾ ਮਿਲਦਾ ਉਹਨਾਂ ਤੋਂ ਸਿੱਖਣ ਦਾ ਮੌਕਾ ਮਿਲਦਾ ਅਤੇ ਇਸੇ ਕਰਕੇ ਸਾਰੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ ਕਿਉਂਕਿ ਔਰ ਉਹਨਾਂ 'ਚ ਮੈਂ ਜਿਵੇਂ ਕਿਹਾ ਵੀ ਜਿਹੜੀ ਬਾਹਰੀ ਦੁਨੀਆ ਦੀ ਇੱਕ ਕਰਪਸ਼ਨ ਆ ਜਾਂਦੀ ਆ ਉਹ ਹੈ ਨਹੀਂ ਉਸ ਇਨਸਾਨ 'ਚ ਜਦੋਂ ਆਪਾਂ ਹੁਣ ਗੱਲ ਕਰ ਰਹੇ ਹਾਂ ਮੈਂ ਚਾਹੁੰਦੀ ਹਾਂ ਕਿ ਆਪਾਂ ਫਿਲਮ ਦੀ ਵੀ ਗੱਲ ਕਰੀਏ ਪਰ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਪ੍ਰੋਗਰਾਮ ਸਾਡਾ ਭਾਵੇਂ ਛੋਟਾ ਜਿਹਾ ਹੁੰਦਾ ਪਰ ਅਸੀਂ ਇਹਦੇ ਵਿੱਚ ਗੱਲਾਂ ਬਹੁਤ ਸਾਰੀਆਂ ਕਰ ਲਈਏ ਹਾਂਜੀ ਤੁਹਾਡੀ ਇੱਕ ਗੱਲ ਦੇ ਵਿੱਚੋਂ ਮੈਂ ਇਹ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਜਿਵੇਂ ਹੁਣ ਤੁਹਾਡਾ ਪਾਲਣ ਪੋਸ਼ਣ ਜਿਹੜਾ ਉਹ ਮੁਕਤਸਰ ਵਿੱਚ ਹੋਇਆ ਪੰਜਾਬ ਦਾ ਇੱਕ ਖਾਲਸ ਪੰਜਾਬੀ ਇਲਾਕਾ ਹਾਂਜੀ ਦੇਖੋ ਮੈਂ ਵੀ ਹੁਣ ਖਾਲਸ ਵਰਡ ਯੂਜ਼ ਕੀਤਾ ਅਤੇ ਉੱਥੇ ਤੁਹਾਡਾ ਪਾਲਣ ਪੋਸ਼ਣ ਹੋਇਆ ਫਿਰ ਤੁਸੀਂ ਚਲੇ ਗਏ ਬੋਂਬੇ ਜਿਹੜਾ ਕਿ ਮੈਂ ਕਹੂੰਗੀ ਕਿ ਇੰਗਲੈਂਡ ਨਾਲੋਂ ਵੀ ਅਤੇ ਅਮੈਰੀਕਾ ਨਾਲੋਂ ਵੀ ਜ਼ਿਆਦਾ ਮਾਡਰਨ ਹੈਗਾ ਵੈਸਟਰਨਾਈਜ਼ਡ ਹੈਗਾ ਹਾਂਜੀ ਪਰ ਤੁਹਾਡੇ 'ਤੇ ਉਹ ਪ੍ਰਭਾਵ ਨਹੀਂ ਪਿਆ ਬਾਹਰਲੀ ਦੁਨੀਆ ਦਾ ਜਾਂ ਉਸ ਚਮਕ ਦਮਕ ਦਾ ਸਮਾਰਟ ਤਾਂ ਤੁਸੀਂ ਓਬਵੀਅਸਲੀ ਹੈ ਹੀ ਹੈ ਉਹ 'ਚ ਕੋਈ ਸ਼ੱਕ ਨਹੀਂ ਪਰ ਤੁਹਾਡੇ 'ਚ ਇੱਕ ਉਹ ਤੁਸੀਂ ਬੰਬਈਏ ਨਹੀਂ ਬਣੇ ਅੱਛਾ ਜੀ ਨਾ ਅਸੀਂ ਪੰਜਾਬ 'ਚੋਂ ਨਿਕਲ ਸਕਦੇ ਹਾਂ ਨਾ ਪੰਜਾਬ ਸਾਡੇ 'ਚੋਂ ਨਿਕਲ ਸਕਦਾ ਜੀ ਅਤੇ ਇਹ ਤਾਂ ਸਾਡੀ ਜਿਹੜੀ ਗੂੜਤਾ ਉਹ ਉੱਥੋਂ ਦੀ ਮਿੱਟੀ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਆ
ਜਿਵੇਂ ਮੇਰੇ ਗ੍ਰੈਂਡਫਾਦਰ ਸਰਦਾਰ ਗੁਰਨਾਮ ਸਿੰਘ ਸੀ, ਉਹਨਾਂ ਨੇ ਮੈਨੂੰ ਹਮੇਸ਼ਾ ਜੋ ਗੱਲਾਂ ਸਿਖਾਈਆਂ, ਜੋ ਫਾਦਰ ਸਾਹਿਬ ਤੋਂ ਸਿੱਖੀਆਂ, ਜਾਂ ਹੋਰ ਆਪਾਂ ਜਿਵੇਂ ਆਪਣੇ ਸਾਹਿਤ ਨੂੰ ਪੜ੍ਹਦੇ ਹਾਂ, ਧਨੀ ਰਾਮ ਚਾਤ੍ਰਿਕ ਜੀ, ਨਾਨਕ ਸਿੰਘ ਜੀ, ਸ਼ਿਵ ਕੁਮਾਰ ਬਟਾਲਵੀ ਜੀ, ਹੈ ਨਾ, ਅਤੇ ਅੰਮ੍ਰਿਤਾ ਪ੍ਰੀਤਮ ਜੀ, ਸਾਰਿਆਂ ਨੂੰ ਪੜ੍ਹਦੇ ਹਾਂ ਅਤੇ ਤੁਹਾਨੂੰ ਅਹਿਸਾਸ ਹੁੰਦਾ ਜਾਂਦਾ ਫਿਰ ਧਰਮ ਜੀ ਨਾਲ ਜਿਵੇਂ ਜਿੰਨੀ ਕਲੋਜ਼ਨੈਸ ਹੋਈ, ਇਹ ਅਹਿਸਾਸ ਹੁੰਦਾ ਵੀ ਜਿਹੜੀਆਂ ਜੜ੍ਹਾਂ ਜਿੰਨੀਆਂ ਡੂੰਘੀਆਂ ਹੋਣਗੀਆਂ ਓਨੇ ਹੀ ਹਰੇ ਭਰੇ ਹੋਣਗੇ, ਤੁਸੀਂ ਉਹਨਾਂ ਤੋਂ ਬਾਹਰ ਨਾ ਜਾਓ। ਅਕਸਰ ਜਿਹੜੇ ਮਾਂ ਬਾਪ ਨੇ ਅੱਜ ਕੱਲ੍ਹ ਦੀ ਦੁਨੀਆਂ ਦੇ ਵਿੱਚ, ਹਾਂਜੀ, ਚਾਹੇ ਉਹ ਪੰਜਾਬ ਦੀ, ਤਾਂ ਚਲੋ ਖਾਸ ਮੈਂ ਉਹਨੂੰ ਪੰਜਾਬ ਨੂੰ ਇੱਕ ਸਾਈਡ 'ਤੇ ਰੱਖ ਕੇ, ਜਿਹੜੇ ਪੰਜਾਬੀ ਜਿਹੜੇ ਨੇ ਉਹ ਜ਼ਿਆਦਾ ਪੰਜਾਬ ਤੋਂ ਬਾਹਰ ਵੱਸਦੇ ਨੇ, ਚਾਹੇ ਤੁਸੀਂ ਮੁੰਬਈ ਦੀ ਗੱਲ ਕਰ ਲਓ, ਇੰਗਲੈਂਡ ਦੀ ਗੱਲ ਕਰ ਲਓ, ਯੂਰਪ ਦੀ ਗੱਲ ਕਰ ਲਓ, ਅਮੈਰੀਕਾ, ਕੈਨੇਡਾ, ਜਿਹੜੇ ਮਰਜ਼ੀ ਦੇਸ਼ ਦੀ ਗੱਲ ਕਰ ਲਓ, ਉੱਥੇ ਵੱਸਦੇ ਨੇ ਜਿਹੜੇ, ਉਹਨਾਂ ਨੂੰ ਇਹ ਅੰਦਰੋਂ ਫਿਕਰ ਵੱਢ ਵੱਢ ਕੇ ਖਾਂਦਾ ਹੈ ਕਿ ਜਿਹੜੇ ਸਾਡੇ ਬੱਚੇ ਨੇ ਇਹ ਕਿਤੇ ਪੰਜਾਬ ਨਾਲ ਟੁੱਟ ਨਾ ਜਾਣ, ਕਿਉਂਕਿ ਉਹ ਆਪ ਤਾਂ ਉੱਥੇ ਜੰਮੇ ਪਲੇ ਸੀ, ਉਹਨਾਂ 'ਚ ਪੰਜਾਬੀਅਤ ਹੈ ਵੇ, ਪਰ ਜਿਹੜੇ ਬੱਚੇ ਦੂਜੇ ਦੇਸ਼ਾਂ ਦੇ ਵਿੱਚ ਪੈਦਾ ਹੋ ਰਹੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਇਹ ਦੂਰ ਹੋ ਜਾਣਗੇ। ਤੁਹਾਡੇ ਹਿਸਾਬ ਨਾਲ ਕਿੰਨਾ, ਮਤਲਬ ਮਾਂ ਬਾਪ ਕੀ ਕਰ ਸਕਦੇ ਨੇ, ਕਿਸ ਤਰ੍ਹਾਂ ਅਸੀਂ ਆਪਣੇ ਬੱਚਿਆਂ ਨੂੰ ਜੋੜੀ ਰੱਖ ਸਕਦੇ ਹਾਂ ਆਪਣੇ ਕਲਚਰ ਦੇ ਨਾਲ, ਜਦ ਕਿ ਆਲੇ ਦੁਆਲੇ ਇੰਨੀ ਚਮਕ ਦਮਕ ਹੈ? ਮੈਂ ਇਹ ਮੰਨਦਾ ਵੀ ਉਹ ਭਟਕ ਨਹੀਂ ਸਕਦੇ, ਉਹ ਇਸ ਕਰਕੇ ਨਹੀਂ ਭਟਕ ਸਕਦੇ ਵੀ ਥੋੜ੍ਹਾ ਇੱਕ ਫੇਸ ਜ਼ਰੂਰ ਆਉਂਦਾ ਹੋਊਗਾ ਵੀ ਇੱਧਰ ਉੱਧਰ ਦੀਆਂ ਚੀਜ਼ਾਂ ਬਾਹਲੀਆਂ ਚੰਗੀਆਂ ਲੱਗਦੀਆਂ, ਪਰ ਇੱਕ ਉਦੋਂ ਬਾਅਦ ਵਾਲਾ ਜਿਹੜਾ ਫੇਸ ਹੁੰਦਾ ਉਹ ਤੁਹਾਨੂੰ ਆਪਦੀ ਚੀਜ਼ ਖਿੱਚਦੀ ਆ ਫਿਰ ਆਪਦੇ ਵੱਲ ਨੂੰ, ਉਹ ਐਂ ਲੱਗਦਾ ਅਤੇ ਸਾਡਾ ਵਿਰਸਾ ਇੰਨਾ ਜ਼ਿਆਦਾ ਅਮੀਰ ਆ ਵੀ ਉਹ ਤੋਂ ਦੂਰ ਜਾਣਾ ਬਹੁਤ ਮੁਸ਼ਕਲ ਆ ਸਾਡੇ ਲਈ। ਯਾਨੀ ਦੋ ਦਿਨ ਮੈਕਡੋਨਲ ਖਾਣ ਤੋਂ ਬਾਅਦ ਵਿੱਚ ਫਿਰ ਤੀਜੇ ਦਿਨ ਤੁਹਾਡਾ ਆ ਕੇ ਰੋਟੀ ਖਾਣ ਨੂੰ ਹੀ ਦਿਲ ਕਰਦਾ? ਹਾਂ, ਕਹਾਂਗੇ ਘਰੇ ਮਾਂ ਨੂੰ ਵੀ ਰੋਟੀਆਂ ਬਣਾ ਹੁਣ ਮੇਰੇ ਲਈ। ਯਾਨੀ ਬਰਗਰ ਪੀਜ਼ਾ ਇੱਕ ਦੋ ਦਿਨ ਹੀ ਚੰਗਾ ਲੱਗਦਾ, ਉਸ ਤੋਂ ਬਾਅਦ ਸਾਗ ਅਤੇ ਮੱਕੀ ਦੀ ਰੋਟੀ ਜਿਹੜੀ ਆ ਉਹ ਹੀ ਚੰਗੀ। ਹਾਂ, ਘਿਓ, ਦੁੱਧ, ਚੂਰੀ, ਜਿਹੜੀਆਂ ਇਹ ਚੀਜ਼ਾਂ, ਇਹਨਾਂ ਤੋਂ ਅਸੀਂ ਕਿੱਥੋਂ ਨਿਕਲ ਸਕਾਂਗੇ? ਇਹ ਇਹਦੇ 'ਚ ਕੋਈ ਫਿਕਰ ਕਰਨ ਵਾਲੀ ਗੱਲ ਨਹੀਂ। ਅਤੇ ਜਿਵੇਂ ਬਾਬਾ ਨਾਨਕ ਮਰਦਾਨਾ ਤੇ ਬਾਲਾ ਨਾਲ ਰਬਾਬ ਛੇੜ ਦਿੰਦੇ ਸੀ, ਉਹ ਇੱਕ ਸ਼ਲੋਕ ਤੇ ਹੀ ਵਾਪਸ ਆ ਜਾਣਗੇ, ਬਾਣੀ 'ਚ ਹੋਰ ਪਤਾ ਨਹੀਂ ਕਿੰਨਾ ਕੁਛ ਪਿਆ, ਪਰ ਇੱਕ ਸ਼ਲੋਕ ਹੀ ਵਾਪਸ ਲੈ ਆਊਗਾ, ਤੁਸੀਂ ਸੋਚੋ ਕਿੰਨੀ ਕੁ ਪਾਵਰ ਹੋਊਗੀ ਇਸ ਚੀਜ਼ 'ਚ। ਜੀ, ਮਤਲਬ ਮੈਂ ਇਹ ਗੱਲ ਤਾਂ ਕਹਿ ਰਹੀ ਹਾਂ ਕਿਉਂਕਿ ਤੁਸੀਂ ਇੱਕ ਜਿਉਂਦੀ ਜਾਗਦੀ ਮਿਸਾਲ ਹੋ ਕਿ ਪੰਜਾਬ ਤੋਂ ਦੂਰ ਰਹਿ ਕੇ ਵੀ ਤੁਹਾਡੀ ਜਿਹੜੀ ਬੋਲੀ ਹੈ ਉਹਦੇ ਵਿੱਚ ਪੂਰਨ ਤੌਰ 'ਤੇ ਪੰਜਾਬੀਅਤ ਜਿਹੜੀ ਆ ਉਹ ਭਰੀ ਹੋਈ ਹੈ। ਸ਼ਾਇਦ ਨਾਲੋਂ ਮਿੱਠੀ ਜਿਹੜੀ ਆਪਣੀ ਪੰਜਾਬੀ ਦੀ ਬੋਲੀ ਹੈ, ਇਹਨੂੰ ਪੰਜਾਬ ਦੇ ਲੋਕ ਜਿਹੜੇ ਨੇ ਉਹ ਘੱਟ ਕਿਉਂ ਬੋਲਦੇ ਨੇ, ਇਹ ਮੇਰਾ ਅਗਲਾ ਸਵਾਲ ਹੈ। ਇਹ ਮੈਂ ਇਸ ਕਰਕੇ ਕਹੂੰਗਾ ਜੀ, ਆਪਣੀ ਜਿਹੜੀ ਐਜੂਕੇਸ਼ਨ ਆ ਨਾ, ਉਹ ਕਾਫੀ ਹੱਦ ਤੱਕ ਆਪਾਂ ਨੂੰ ਬਲੇਮ ਕਰ ਸਕਦੇ ਹਾਂ। ਐਜੂਕੇਸ਼ਨ ਸਿਸਟਮ ਆ ਜਿਹੜਾ ਆਪਣਾ ਉੱਥੋਂ ਦਾ, ਉਹਨੂੰ ਬਲੇਮ ਕਰ ਸਕਦੇ ਹਾਂ ਕਿਉਂਕਿ ਅਸੀਂ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ। ਸਾਡੇ ਜਿਹੜੇ ਮਾਸਟਰ ਹੁੰਦੇ ਸੀ ਉਹ ਸਾਡੇ ਪੇਰੈਂਟਸ ਨਾਲੋਂ, ਸਾਡੇ ਜਿਹੜੇ ਮਾਂ ਬਾਪ ਸੀ ਉਹਨਾਂ ਨਾਲੋਂ ਜ਼ਿਆਦਾ ਨੇੜੇ ਹੁੰਦੇ ਸੀ ਸਾਡੇ, ਅਤੇ ਉਹਨਾਂ ਨੇ ਸਾਨੂੰ ਕੁੱਟਣਾ ਵੀ, ਸਾਨੂੰ ਪਿਆਰ ਵੀ ਕਰਨਾ, ਸਾਨੂੰ ਹੱਲਾਸ਼ੇਰੀ ਵੀ ਦੇਣੀ। ਉਹ ਜਿਹੜੀਆਂ ਸਾਂਝਾਂ ਉਹ ਸਰਕਾਰੀ ਸਕੂਲਾਂ 'ਚ ਹੀ ਮਿਲਦੀਆਂ ਸੀ, ਉਹ ਪ੍ਰਾਈਵੇਟ ਸਕੂਲਾਂ 'ਚ ਜਾਂ ਇੰਗਲਿਸ਼ ਮੀਡੀਅਮ ਜਾਂ ਜਿਹੜੇ ਸ਼ਹਿਰਾਂ ਦੇ ਸਕੂਲ ਆ ਉਹਨਾਂ 'ਚ ਨਹੀਂ ਮਿਲਦੀਆਂ ਉਹ ਸਾਂਝਾਂ। ਸਾਡੇ ਤਾਂ ਹੁਣ ਐਂ ਹੁੰਦਾ ਸੀ ਵੀ ਘਰੋਂ ਅੱਜ ਮਾਸਟਰ ਜੀ ਵਾਸਤੇ ਰੋਟੀ ਬਣਾ ਕੇ ਲੈ ਕੇ ਜਾਣੀ ਆ, ਐਨ ਪੂਰੀ ਚੰਗੀ ਰੋਟੀ ਜਿਹੜੀ ਜਿਹਨੂੰ ਦੇਖ ਕੇ ਸਾਨੂੰ ਗੱਲ ਹੁੰਦਾ ਯਾਰ ਸਾਡੇ ਵਾਸਤੇ ਵੀ ਬਣਾਓ ਕਦੇ ਜੀਆਂ। ਯਾਨੀ ਉਹ ਇੱਕ ਇੱਜ਼ਤ ਹੁੰਦੀ ਸੀ ਟੀਚਰਸ ਦੇ ਪ੍ਰਤੀ, ਅਧਿਆਪਕਾਂ ਦੇ ਪ੍ਰਤੀ, ਸਾਡੇ ਦਿਲ 'ਚ ਇੱਕ ਆਦਰ ਮਾਣ ਹੁੰਦਾ ਸੀ ਉਹਨਾਂ ਨੂੰ, ਜਿਵੇਂ ਅਸੀਂ ਕਹਿੰਦੇ ਹਾਂ ਵੀ ਗੁਰੂ ਦਾ ਇੱਕ ਦਰਜਾ ਦਿੱਤਾ ਜਾਂਦਾ ਸੀ ਆਪਣੇ ਅਧਿਆਪਕ ਨੂੰ, ਅਸੀਂ ਇਹ ਮੰਨਦੇ ਸੀਗੇ ਕਿ ਇਹ ਉੱਚੀ ਜਗ੍ਹਾ 'ਤੇ ਬੈਠਣ ਵਾਲੇ ਆ, ਅਸੀਂ ਇਹਨਾਂ ਤੋਂ ਕੁਝ ਸਿੱਖਣਾ ਹੈ। ਹਾਂਜੀ, ਇਹ ਚੀਜ਼ ਬਦਲ ਗਈ ਹੈ ਅੱਜ ਕੱਲ੍ਹ ਦੇ ਜ਼ਮਾਨੇ 'ਚ। ਹਾਂਜੀ, ਬਦਲ ਗਈ, ਪਰ ਇਹ ਜ਼ਿਆਦਾ ਦੇਰ ਟਿਕਣੀ ਨਹੀਂ ਕਿਉਂਕਿ ਜਿਹੜੀ ਉੱਤੇ ਉੱਤੇ ਜੀ ਵਾਲੀ ਚੀਜ਼ ਹੁੰਦੀ ਆ ਉਹ ਟਿਕਦੀ ਨਹੀਂ ਹੁੰਦੀ ਅਸਲ, ਫਿਰ ਨਿੱਤਰ ਜਾਣੀਆਂ ਚੀਜ਼ਾਂ, ਫਿਰ ਵਾਪਸ ਉੱਥੇ ਹੀ ਮੁੜਿਆ ਆਉਣਾ ਆਪਾਂ, ਮੈਂ ਮੰਨਦਾ ਇਸ ਗੱਲ ਨੂੰ। ਤਾਂ ਹੁਣ ਮੈਂ ਦੀਪ ਸਿੱਧੂ ਨੂੰ ਵਾਪਸ ਲਿਆਉਣ ਲੱਗੀ ਹਾਂ ਜੋਰਾ 10 ਨੰਬਰੀਆ ਵੱਲ। ਹਾਂਜੀ ਹਾਂਜੀ, ਕਿਉਂਕਿ ਮੈਂ ਤੁਹਾਡੀ ਇੱਕ ਇੰਟਰੋਡਕਸ਼ਨ, ਤੁਹਾਡੀ ਸੋਚ ਜਿਹੜੀ ਆ ਉਹ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖੀ ਹੈ ਇਹਨਾਂ ਗੱਲਾਂ ਦੇ ਨਾਲ। ਜੋਰਾ 10 ਨੰਬਰੀਆ ਦੇ ਵਿੱਚ ਇਹ ਜਿਹੜੀ ਫਿਲਮ ਹੈ ਇਹ ਕਿਸ ਹੱਦ ਤੱਕ, ਕਿਸ ਕਸਵੱਟੀ 'ਤੇ ਪੂਰੀ ਉਤਰੇਗੀ ਲੋਕਾਂ ਦੇ ਸਾਹਮਣੇ? ਇਹਦੇ ਵਿੱਚ ਲੋਕਾਂ ਨੂੰ, ਦਰਸ਼ਕਾਂ ਨੂੰ ਕੀ ਮਿਲੇਗਾ? ਐਂਟਰਟੇਨਮੈਂਟ ਮਿਲੇਗੀ, ਮਤਲਬ ਉਹ ਖੁਸ਼ ਹੋਣਗੇ, ਉਹਨਾਂ ਨੂੰ ਮਤਲਬ ਅੱਛਾ ਲੱਗੇਗਾ, ਜਾਂ ਉਹਦੇ 'ਚੋਂ ਕੁਛ ਸਿੱਖਣ ਨੂੰ ਮਿਲੇਗਾ? ਇਹ ਫਿਲਮ ਦਾ ਉਦੇਸ਼ ਕੀ ਹੈ, ਇਸ ਫਿਲਮ ਦਾ ਮੰਤਵ ਕੀ ਹੈ? ਹਾਂਜੀ, ਇਹਦਾ ਉਦੇਸ਼ ਇਹੀ ਹੈ ਜੀ ਵੀ ਤੁਹਾਨੂੰ ਐਂਟਰਟੇਨ ਕਰੀਏ, ਐਂਟਰਟੇਨਮੈਂਟ ਦੇ ਨਾਲ ਨਾਲ ਤੁਹਾਨੂੰ ਅਸੀਂ ਸੱਚਾਈ ਦਿਖਾਈਏ ਜਿਹੜੀ ਪੰਜਾਬ ਦੇ ਸਮਾਜ ਦੀ ਸੱਚਾਈ ਆ।
ਉੱਥੇ ਰੋਜ਼ੀ ਪਿਕਚਰ ਨਾ ਤੁਹਾਡੇ ਸਾਹਮਣੇ ਪੇਸ਼ ਕਰੀਏ ਜਾਂ ਉਹ ਵਿਰਸਾ ਨਾ ਪੇਸ਼ ਕਰੀਏ ਜਿਹੜਾ ਸਾਲਾਂ ਪਹਿਲਾਂ ਕਿਤੇ ਹੁੰਦਾ ਸੀ ਅਤੇ ਉਹਦੇ ਥਰੂ ਤੁਹਾਨੂੰ ਹਸਾਈਏ ਕਿਉਂਕਿ ਤੁਸੀਂ ਹੱਸ ਖੇਡ ਕੇ ਵਾਪਸ ਮੁੜ ਜਾਓਗੇ ਘਰ ਜਾ ਕੇ ਫਿਰ ਉਹਨੂੰ ਭੁੱਲ ਜਾਓਗੇ ਜਦੋਂ ਚਾਹੇ ਉਹ ਪੰਜਾਬ 'ਚ ਵੱਸਦੇ ਲੋਕ ਹੋਣ ਚਾਹੇ ਬਾਹਰ ਆਪਾਂ ਪੰਜਾਬੀ ਹੋਈਏ ਸਾਰੇ ਉਹਨਾਂ ਨੂੰ ਉੱਥੋਂ ਦੀ ਸੱਚਾਈ ਬਾਰੇ ਜਾਣਕਾਰੀ ਜਾਂ ਉਹਦੇ ਤੋਂ ਜਾਣੂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਜੇ ਉਹ ਅਵੇਅਰਨੈਸ ਨਹੀਂ ਆਊਗੀ ਤਾਂ ਆਪਾਂ ਚੇਂਜ ਕਿਵੇਂ ਲਿਆ ਸਕਾਂਗੇ ਅਤੇ ਸਾਡਾ ਜਿਹੜਾ ਮੰਤਵ ਆ ਉਹ ਇਹੀ ਆ ਵੀ ਆਪਦਾ ਢਿੱਡ ਫਰੋਲੋ ਅਤੇ ਦੇਖੋ ਕੀ ਚੱਲ ਰਿਹਾ ਕਿਵੇਂ ਚੱਲ ਰਿਹਾ ਕਿਵੇਂ ਨੌਜਵਾਨ ਆ ਜਿਹੜੇ ਉਹ ਕਿਸ ਤਰ੍ਹਾਂ ਜਿਉਂ ਰਹੇ ਆ ਜਾਂ ਪੋਲੀਟੀਕਲ ਸਿਸਟਮ ਕੀ ਕਿਵੇਂ ਐਗਜ਼ਿਸਟ ਕਰਦਾ ਐਡਮਿਨਿਸਟ੍ਰੇਟਿਵ ਸਿਸਟਮ ਕਿਵੇਂ ਐਗਜ਼ਿਸਟ ਕਰਦਾ ਡੈਮੋਕ੍ਰੇਟਿਵ ਸਿਸਟਮ ਕਿਵੇਂ ਫੰਕਸ਼ਨ ਕਰ ਰਿਹਾ ਉੱਥੇ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਜੋਰਾ 10 ਨੰਬਰੀਆ 'ਚ ਬਟ ਐਂਟਰਟੇਨਮੈਂਟ ਦੇ ਥਰੂ ਮਿਲਣਗੀਆਂ ਜੋਰਾ 10 ਨੰਬਰੀਆ ਦੇ ਵਿੱਚ ਤੁਸੀਂ ਉੱਥੇ ਬੁਲਟ ਵਗੈਰਾ ਚਲਾ ਕੇ ਅਤੇ ਦਰੱਖਤਾਂ ਦੇ ਆਲੇ ਦੁਆਲੇ ਘੁੰਮ ਕੇ ਕੋਈ ਗਾਣੇ ਵੀ ਗਾਏ ਆ ਜਾਂ ਸਿਰਫ ਲੜਾਈ ਹੋਈ ਕੀਤੀ ਹੈ ਫਿਲਮ ਦੇ ਵਿੱਚ ਜਾਂ ਗੁੱਸਾ ਹੀ ਦਿਖਾਇਆ ਨਹੀਂ ਜੀ ਇਹਦੇ 'ਚ ਗੁੱਸਾ ਅਤੇ ਲੜਾਈ ਨਹੀਂ ਆ ਇਹਦੇ 'ਚ ਜਜ਼ਬਾਤ ਆ ਅੱਛਾ ਹਾਂਜੀ ਇਹਦੇ 'ਚ ਰਿਸ਼ਤਿਆਂ ਦੀ ਗੱਲ ਆ ਇਹਦੇ 'ਚ ਜਿਹੜੀ ਗੱਲ ਆ ਉਹ ਬੁਲਟ ਜਾਂ ਦਰਖਤਾਂ ਵਾਲੀ ਨਹੀਂ ਆ ਨਹੀਂ ਹੈਗੀ ਹਾਂਜੀ ਇਹਦੇ 'ਚ ਬਹੁਤ ਇੰਟਲੈਕਚੁਅਲ ਜੀ ਉਹ ਮੈਂ ਤਾਂ ਕਹੀ ਆ ਕਿ ਆਮ ਕਰਕੇ ਫਿਲਮਾਂ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਐਂਟਰਟੇਨਮੈਂਟ ਵਾਲੀਆਂ ਨਹੀਂ ਪਰ ਅਸੀਂ ਜਿਹੜੀਆਂ ਫਿਲਮਾਂ ਬਣਾਉਣ ਦਾ ਟੀਚਾ ਲਿਆ ਉਹ ਇਹੀ ਆ ਵੀ ਅਸੀਂ ਕੋਈ ਚੰਗੀ ਚੀਜ਼ ਬਣਾਈਏ ਜਿਹਦੇ ਨਾਲ ਅਸੀਂ ਆਪ ਰਿਲੇਟ ਕਰ ਸਕੀਏ ਅਤੇ ਉਸ ਜਰਨੀ 'ਚ ਉਸ ਸਫ਼ਰ 'ਚ ਜਦੋਂ ਤੁਸੀਂ ਦੇਖੋ ਅਤੇ ਉਹਦੇ ਨਾਲ ਨਾਲ ਤੁਸੀਂ ਵੀ ਤੁਰ ਸਕੋ ਅਤੇ ਅਸੀਂ ਉਹੋ ਜਿਹਾ ਸਿਨੇਮਾ ਤੁਹਾਨੂੰ ਦਿਖਾਵਾਂਗੇ ਚਾਹੇ ਜੋਰਾ 10 ਨੰਬਰੀਆ ਹੋਵੇ ਚਾਹੇ ਅਗਲੀ ਫਿਲਮ ਜਿਹੜੀ ਮੇਰੀ ਆ ਰਹੀ ਆ ਸਾਡੇ ਵਾਲੇ ਚਾਹੇ ਉਹ ਹੋਵੇ ਜਤਿੰਦਰ ਮੋਹਰ ਨੇ ਡਾਇਰੈਕਟ ਕੀਤੀ ਆ ਤੁਸੀਂ ਦੇਖੋਗੇ ਹਮੇਸ਼ਾ ਇੱਕ ਵਿਸ਼ਾ ਪ੍ਰਧਾਨ ਜਿਹੜੀਆਂ ਫਿਲਮਾਂ ਉਹੀ ਆਉਣਗੀਆਂ ਸੋ ਮੈਂ ਦੱਸ ਜਾਵਾਂ ਪੰਜਾਬੀ ਵਿਰਸਾ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਅੱਜ ਸਾਡੇ ਸਟੂਡੀਓ ਦੇ ਵਿੱਚ ਚਾਰ ਚੰਦ ਲਗਾ ਰਹੇ ਨੇ ਦੀਪ ਸਿੱਧੂ ਜੀ ਜੋ ਕਿ ਸਾਡੇ ਨਾਲ ਗੱਲ ਕਰ ਰਹੇ ਨੇ ਇਹਨਾਂ ਦੀ ਜਿਹੜੀ ਫਿਲਮ ਹੈ ਬਹੁਤ ਜਲਦ ਰਿਲੀਜ਼ ਹੋ ਰਹੀ ਹੈ ਜੋਰਾ 10 ਨੰਬਰੀਆ ਅਜੇ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ ਢੇਰ ਸਾਰੀਆਂ ਗੱਲਾਂ ਕਰਨੀਆਂ ਨੇ ਇਹਨਾਂ ਦੇ ਨਾਲ ਇਹਨਾਂ ਦੀ ਜ਼ਿੰਦਗੀ ਬਾਰੇ ਇਹਨਾਂ ਦੇ ਆਉਣ ਵਾਲੇ ਫਿਲਮਾਂ ਬਾਰੇ ਔਰ ਇਸ ਫਿਲਮ ਬਾਰੇ ਵੀ ਕਿਧਰੇ ਵੀ ਜਾਣਾ ਨਹੀਂ ਮਿਲਦੇ ਹਾਂ ਇੱਕ ਬ੍ਰੇਕ ਤੋਂ ਬਾਅਦ 106 ਦੇਸ਼ਾਂ ਵਿੱਚ ਦੇਖੇ ਜਾ ਰਹੇ ਅਕਾਲ ਚੈਨਲ ਦੇ ਕੋਲ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਲਾਈਵ ਜਾਂ ਡੀ ਲਾਈਵ ਕਰਨ ਦੀ ਪੂਰੀ ਟੈਕਨੋਲੋਜੀ ਮੌਜੂਦ ਹੈ ਤੁਹਾਡਾ ਸਾਰਾ ਪ੍ਰੋਗਰਾਮ ਹਾਈ ਡੈਫੀਨੇਸ਼ਨ ਤੇ ਕਵਰ ਕੀਤਾ ਜਾਵੇਗਾ ਜੇ ਤੁਸੀਂ ਗੁਰੂ ਮਹਾਰਾਜ ਦੇ ਪੈਗਾਮ ਨੂੰ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਪ੍ਰੋਗਰਾਮ ਰਿਕਾਰਡ ਕਰਵਾਉਣ ਲਈ ਸੰਪਰਕ ਕਰੋ 07707484906 ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੰਜਾਬੀ ਵਿਰਸਾ ਦੇ ਵਿੱਚ ਅਤੇ ਤੁਸੀਂ ਇਹ ਪ੍ਰੋਗਰਾਮ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ ਔਰ ਦੇਖਣ ਵਾਸਤੇ ਤੁਹਾਨੂੰ ਸਾਡਾ ਪੇਜ ਲਾਈਕ ਕਰਨਾ ਪੈਂਦਾ ਜੀ ਅਕਾਲ ਚੈਨਲ ਦਾ ਪੇਜ ਲਾਈਕ ਕਰਕੇ ਅਤੇ ਤੁਸੀਂ ਸਾਡੇ ਜਿਹੜੇ ਪ੍ਰੋਗਰਾਮ ਨੇ ਉਹ ਦੇਖ ਸਕਦੇ ਹੋ ਫੇਸਬੁੱਕ 'ਤੇ ਵੀ ਅਤੇ ਮੈਂ ਦੱਸਦੀ ਜਾਵਾਂ ਕਿ ਅੱਜ ਸਾਡੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ ਦੀਪ ਸਿੱਧੂ ਜੀ ਜਿਨ੍ਹਾਂ ਦੇ ਨਾਲ ਅਸੀਂ ਦਿਲ ਦੀਆਂ ਡੂੰਘੀਆਂ ਗੱਲਾਂ ਕਰ ਰਹੇ ਹਾਂ ਅਤੇ ਗੱਲਾਂ ਕਰ ਰਹੇ ਹਾਂ ਪੰਜਾਬੀ ਸਿਨੇਮੇ ਬਾਰੇ ਇਹ ਪੰਜਾਬੀ ਜਿਹੜਾ ਸਿਨੇਮਾ ਹੈ ਇਹ ਕੀ ਰੋਲ ਅਦਾ ਕਰ ਸਕਦਾ ਹੈ ਸਾਡੇ ਸਮਾਜ ਨੂੰ ਇੱਕ ਸੇਧ ਦੇਣ ਵਾਸਤੇ ਇੱਕ ਚੰਗੀ ਐਂਟਰਟੇਨਮੈਂਟ ਦੇਣ ਵਾਸਤੇ ਇਹ ਕੀ ਰੋਲ ਅਦਾ ਕਰ ਸਕਦਾ ਹੈ ਸਾਡੀ ਨਵੀਂ ਪਨੀਰ ਨੂੰ ਸਾਡੀ ਨਵੀਂ ਜਨਰੇਸ਼ਨ ਨੂੰ ਆਪਣੇ ਨਾਲ ਜੋੜਨ ਵਾਸਤੇ ਅਤੇ ਆਓ ਅਸੀਂ ਇੱਕ ਵਾਰ ਫਿਰ ਅਸੀਂ ਸਵਾਗਤ ਕਰੀਏ ਦੀਪ ਜੀ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਦਿਲ ਤੋਂ ਤੁਸੀਂ ਆਏ ਟਾਈਮ ਕੱਢ ਕੇ ਥੈਂਕ ਯੂ ਜੀ ਜੋਰਾ 10 ਨੰਬਰੀਆ ਨਾਮ ਬੜਾ ਇਹ ਜਿਵੇਂ ਤੁਸੀਂ ਕਹੋਗੇ ਘੈਂਟ ਹੈ ਹਾਂਜੀ ਇਹ ਕਿਸ ਤਰ੍ਹਾਂ ਨਾਮ ਕਿਸ ਤਰ੍ਹਾਂ ਚੁਣਿਆ ਗਿਆ ਨਾਮ ਜੋਰਾ ਤਾਂ ਉਹ ਕੈਰੈਕਟਰ ਦਾ ਨਾਂ ਜੀ ਅਤੇ ਜਿਵੇਂ ਅਸੀਂ ਹੈਗੇ ਹਾਂ ਜਿੰਨੇ ਕੁ ਅਸੀਂ ਸਾਡੇ ਰੇਤੇ ਵਾਲੇ ਇਲਾਕੇ ਦੇ ਅਸੀਂ ਬੰਦੇ ਹਾਂ ਹੈ ਨਾ ਉੱਥੋਂ ਦੇ ਬੰਟੀ ਸ਼ੰਟੀ ਇਹੋ ਜਿਹੇ ਨਾਂ ਨਹੀਂ ਹੁੰਦੇ ਸਾਡੇ ਸਾਡੇ ਨਾਂ ਇਹੀ ਹੁੰਦੇ ਆ ਜੋਰਾ ਬਖਤੌਰਾ ਬਾਬੂ ਸੁੱਖਾ ਦੀਪਾ ਇਹ ਨਾਂ ਜਿਹੜੇ ਸਾਡੇ ਪੰਜਾਬੀਆਂ ਦੇ ਨਾਂ ਅਤੇ ਇਸੇ ਕਰਕੇ ਇਹ ਸਾਰੇ ਨਾਂ ਸਾਨੂੰ ਐਂ ਲੱਗਦਾ ਵੀ ਸਾਡੇ ਆ ਮਲਵਈ ਨਾਮ ਨੇ ਮਲਵਈ ਨਾਂ ਪੰਜਾਬ ਦੇ ਨਾਂ ਜੀ ਇਹ ਜਿਵੇਂ ਆਪਣੇ ਨਾਂ ਪਹਿਲਾਂ ਹੁੰਦੇ ਸੀ ਜੋਰੇ ਦਾ ਪੂਰਾ ਨਾਂ ਜੋਰਾਵਰ ਸਿੰਘ ਵੈਰੀ ਗੁੱਡ ਹਾਂਜੀ ਵੈਸੇ ਦੇਖੋ ਜੋਰਾ ਨਾਮ ਵੀ ਸੋਹਣਾ ਲੱਗਦਾ ਪਰ ਜੋਰਾਵਰ ਸਿੰਘ ਜਿਹੜਾ ਜਦੋਂ ਸਿੰਘ ਨਾਂ ਲਾਤਾ ਤਾਂ ਉਹ ਬਿਲਕੁਲ ਹੀ ਮਤਲਬ ਜਿਹੜੀ ਰਹਿੰਦੀ ਖਾਉਂਦੀ ਕਸਰ ਸੀ ਉਹ ਵੀ ਨਿਕਲ ਗਈ ਹਾਂਜੀ ਪਰ
ਮੈਂ ਉਹੀ ਕਹਿਣਾ ਹੁੰਦਾ ਇਕੱਲੇ ਗੱਲ ਸਿੰਘ ਦੀ ਵੀ ਨਹੀਂ ਹੁੰਦੀ, ਗੱਲ ਇਨਸਾਨੀਅਤ ਦੀ ਹੁੰਦੀ ਆ, ਚਾਹੇ ਉੱਥੇ ਸਿੰਘ ਹੋਵੇ ਚਾਹੇ ਕੋਈ ਹੋਰ ਸਰਨੇਮ ਹੋਵੇ, ਬਟ ਨਾ ਆਪਦੇ ਆਪ 'ਚ ਹੀ ਇੱਕ ਪਹਿਚਾਣ ਹੁੰਦੀ ਹੈ ਜੀ। ਜੀ ਹਾਂਜੀ, ਜੋਰਾ ਦਸ ਨੰਬਰੀਆ ਜਿਹੜਾ ਕੈਰੈਕਟਰ ਤੁਸੀਂ ਇਹਦੇ ਵਿੱਚ ਪਲੇ ਕੀਤਾ, ਜਿਵੇਂ ਮੈਂ ਸ਼ੋਅ ਦੇ ਸ਼ੁਰੂ 'ਚ ਕਿਹਾ ਸੀ ਕਿ ਤੁਹਾਡਾ ਜਿਹੜਾ ਸੁਭਾਅ ਹੈ ਬੜਾ ਨਿਰਮਲ ਹੈ, ਸੋਫਟ ਨੇਚਰ ਹੈ ਤੁਹਾਡੀ, ਔਰ ਉਹਦੇ ਵਿੱਚ ਇੱਕ ਜਿਹੜੀ ਤੁਹਾਡੀ ਲੁੱਕ ਹੈ ਕੰਪਲੀਟਲੀ ਡਿਫਰੈਂਟ ਆਉਂਦੀ ਹੈ, ਅਲੱਗ ਜਿਹਾ ਤੁਹਾਡਾ ਅੰਦਾਜ਼ ਹੈ ਉਹਦੇ ਵਿੱਚ, ਇਸ ਤਰ੍ਹਾਂ ਲੱਗਦਾ ਕਿ ਜਿਵੇਂ ਬਹੁਤ ਅੰਦਰ ਘੁੱਟ ਘੁੱਟ ਕੇ ਗੁੱਸਾ ਜਜ਼ਬਾਤ ਭਰੇ ਹੋਣ। ਗੁੱਸਾ ਮੈਂ ਤਾਂ ਕਹਿ ਰਹੀ ਹਾਂ, ਜਜ਼ਬਾਤ ਵੀ ਕਈ ਤਰ੍ਹਾਂ ਦੇ ਹੁੰਦੇ ਨੇ, ਇੱਕ ਸਾਡੇ ਜਨਾਨੀਆਂ ਦੇ ਵਿਚਾਰੇ ਰੋਣ ਧੋਣ ਵਾਲੇ ਹੁੰਦੇ ਆ ਸਿਰਫ, ਅਤੇ ਇੱਕ ਹੁੰਦੇ ਆ ਜਿਹੜਾ ਮਤਲਬ ਅੰਦਰ ਕੋਈ ਗੁੱਸਾ ਆ ਕੇ ਤਾਂ ਉਹ ਇਨਸਾਨ ਪੱਥਰ ਤੋਂ ਵੀ ਪੱਥਰ ਬਣ ਜਾਂਦਾ। ਬਿਲਕੁਲ, ਇੱਕ ਕੁਛ ਇਸ ਤਰ੍ਹਾਂ ਦੇ ਜਜ਼ਬਾਤ ਨੇ। ਬਿਲਕੁਲ, ਮੈਂ ਚਾਹੁੰਦੀ ਹਾਂ ਕੋਈ ਡਾਇਲੋਗ ਜਾਂ ਕੋਈ ਗੱਲ ਥੋੜ੍ਹੀ ਜਿਹੀ ਸਾਨੂੰ, ਮੈਨੂੰ ਪਤਾ ਕਿ ਆਪਾਂ ਕੋਸ਼ਿਸ਼ ਤਾਂ ਇਹੀ ਕਰਨੀ ਹੈ ਕਿ ਸਾਰੇ ਲੋਕ ਜਾ ਕੇ ਸਿਨੇਮੇ 'ਤੇ ਵੱਡੀ ਸਕਰੀਨ 'ਤੇ ਫਿਲਮ ਦੇਖਣ, ਪਰ ਥੋੜ੍ਹਾ ਜਿਹਾ ਟ੍ਰੇਲਰ ਦਾ ਵੀ ਟ੍ਰੇਲਰ ਅਸੀਂ ਦੱਸਣਾ ਚਾਹੁੰਦੇ ਹਾਂ, ਥੋੜ੍ਹਾ ਜਿਹਾ ਕੁਛ ਦੱਸੋ ਸਾਨੂੰ। ਹਾਂਜੀ, ਇਹ ਸਾਡਾ ਇੱਕ ਧਰਮ ਜੀ ਨਾਲ ਜਿਹੜੀ ਵਾਰਤਾਲਾਪ ਆ ਉਹ ਤੁਹਾਨੂੰ ਦੱਸਦੇ ਹਾਂ ਜੀ। ਜੀ, ਟੀਜ਼ਰ ਦਾ ਤਾਂ ਉਹ ਸ਼ੁਰੂ ਹੁੰਦਾ ਵੀ ਇਹ ਸ਼ਹਿਰ ਜੰਗਲ ਆ ਅਤੇ ਅਸੀਂ ਜਾਨਵਰ। ਇਹ ਕੌਣ ਕਹਿੰਦਾ? ਇਹ ਮੇਰਾ ਵੌਇਸ ਓਵਰ ਹੈ। ਵੌਇਸ ਓਵਰ, ਓਕੇ, ਇੱਕ ਵਾਰ ਫਿਰ ਦੁਬਾਰਾ। ਇਹ ਸ਼ਹਿਰ ਜੰਗਲ ਆ ਅਤੇ ਅਸੀਂ ਜਾਨਵਰ, ਅਤੇ ਜੰਗਲ 'ਚ ਜਾਨਵਰਾਂ ਨੂੰ ਕੋਈ ਮੁਜਰਮ ਨਹੀਂ ਕਹਿੰਦਾ। ਕਾਟੂ ਧਰਮ ਜੀ 'ਤੇ ਆਉਂਦੇ ਆ। ਧਰਮ ਜੀ ਇੱਕ ਚੈੱਸ ਦਾ ਇੱਕ ਪੀਸ ਘੋੜਾ ਚੱਕ ਕੇ ਕਹਿੰਦੇ ਆ ਵੀ ਰਾਜਨੀਤੀ ਦੀ ਸ਼ਤਰੰਜ 'ਚ ਇਹ ਘੋੜਾ ਢਾਈ ਘਰ ਨਹੀਂ ਚੱਲਦਾ। ਜੋਰਾ ਬੈਠਾ ਹੁੰਦਾ ਪਹਿਲਾਂ ਚੈੱਸ ਨਹੀਂ ਦੇਖ ਰਿਹਾ, ਫਿਰ ਦੇਖਦਾ ਧਰਮ ਜੀ ਨਹੀਂ ਕਹਿੰਦਾ, ਅਤੇ ਜੁਰਮ ਦੀ ਸ਼ਤਰੰਜ 'ਚ ਪਿਆਦਾ ਕਦੋਂ ਰਾਜਾ ਬਣ ਜੇ ਇਹ ਕਿਸੇ ਨੂੰ ਨਹੀਂ ਪਤਾ ਲੱਗਦਾ। ਅਤੇ ਉਹ ਕਹਿੰਦੇ ਤੈਨੂੰ, ਤੂੰ ਜੁਰਮ ਅਤੇ ਰਾਜਨੀਤੀ ਨੂੰ ਵੱਖ ਵੱਖ ਕਰਨ ਦੀ ਗਲਤੀ ਕਰ ਰਿਹਾ। ਤੂੰ ਜੁਰਮ ਅਤੇ ਰਾਜਨੀਤੀ ਨੂੰ ਵੱਖ ਵੱਖ ਕਰਨ ਦੀ ਗਲਤੀ ਕਰ ਰਿਹਾ ਵੀ ਗੱਲ ਇਹ ਇੱਕੋ ਹੀ ਆ। ਉਹ ਕਹਿੰਦਾ ਮੈਨੂੰ ਪਤਾ ਇਹ ਚਿੱਟੇ ਘਰ ਰਾਜਨੀਤੀ ਦੇ ਨੇ ਅਤੇ ਕਾਲੇ ਜੁਰਮ ਦੇ, ਪਰ ਇਹਨਾਂ ਮੋਹਰਿਆਂ ਨੂੰ ਦੋਹਾਂ ਘਰਾਂ 'ਚ ਬਰਾਬਰੀ ਖੜਨਾ ਪੈਂਦਾ। ਯਾਨੀ ਵੱਡੀ ਗੱਲ ਕਰ ਗਿਆ ਕਿ ਜੁਰਮ ਅਤੇ ਰਾਜਨੀਤੀ ਨੂੰ ਇੱਕ ਥਾਂ 'ਤੇ ਰੱਖ ਦਿੱਤਾ ਉਹਨਾਂ ਨੇ। ਨਹੀਂ ਜੀ, ਉਹ ਗੱਲ ਇਹ ਆ ਵੀ ਚੈੱਸ ਦੇ ਜਿਹੜੇ ਬਾਕਸਿਸ ਹੁੰਦੇ ਆ, ਇੱਕ ਵਾਈਟ ਹੁੰਦੇ ਆ, ਇੱਕ ਬਲੈਕ ਹੁੰਦੇ ਆ। ਹੁਣ ਉਹ ਕਹਿੰਦੇ ਤੂੰ ਜੁਰਮ ਅਤੇ ਰਾਜਨੀਤੀ ਨੂੰ ਵੱਖ ਵੱਖ ਕਰਕੇ ਦੇਖਣ ਦੀ ਗਲਤੀ ਕਰ ਰਿਹਾ। ਇਹ ਕਹਿੰਦਾ ਮੈਨੂੰ ਇਹ ਪਤਾ ਵੀ ਜਿਹੜੇ ਚਿੱਟੇ ਘਰ ਆ ਉਹ ਰਾਜਨੀਤੀ ਦੇ ਨੇ, ਉਹ ਚਿੱਟੇ ਜਿਹੇ ਕੱਪੜੇ ਪਾ ਕੇ ਫਿਰਦੇ ਹੁੰਦੇ, ਬਿਲਕੁਲ, ਤੇ ਕਾਲੇ ਘਰ ਜੁਰਮ ਦੇ ਨੇ, ਪਰ ਜਿਹੜੇ ਇਹ ਮੋਹਰੇ ਆ ਨਾ, ਚਾਹੇ ਉਹ ਰਾਜਨੀਤਿਕ ਹੋਣ ਚਾਹੇ ਉਹ ਜੁਰਮ ਵਰਲਡ ਆਫ ਕ੍ਰਾਈਮ ਦੇ ਬੰਦੇ ਹੋਣ, ਉਹ ਦੋਹਾਂ ਘਰਾਂ 'ਚ ਬਰਾਬਰੀ ਖੜ ਕੇ ਅੱਗੇ ਜਾਂਦੇ ਆ। ਬਿਲਕੁਲ, ਮਤਲਬ ਉਹਨਾਂ ਨੇ ਸ਼ਤਰੰਜ ਦੇ ਹਿਸਾਬ ਨਾਲ ਜਿਹੜੀ ਸੱਚਾਈ ਹੈ ਜੋ ਅੱਜ ਕੱਲ੍ਹ ਹੋ ਰਿਹਾ ਉਹਦੀ ਗੱਲ ਕੀਤੀ। ਇਸੇ ਕਰਕੇ ਮੈਂ ਕਿਹਾ ਇਹ ਬਹੁਤ ਇੰਟਲੈਕਚੁਅਲ ਜਿਹਾ ਸਿਨੇਮਾ ਜਿਹੜਾ ਅਸੀਂ ਤੁਹਾਨੂੰ ਦਿਖਾਵਾਂਗੇ। ਯਾਨੀ ਜਿਹੜੀਆਂ ਉਹ ਪੜ੍ਹਨ ਵਾਲੀਆਂ ਗਲਾਸਿਸ ਹੁੰਦੀਆਂ, ਜਿਹਨਾਂ ਬੰਦਾ ਲਾ ਕੇ ਥੋੜ੍ਹਾ ਸਮਾਰਟ ਲੱਗਦਾ, ਉਹ ਲਾ ਕੇ ਫਿਲਮ ਦੇਖਣੀ ਪੈਣੀ ਹੈ। ਨਹੀਂ, ਉਹ ਲਾ ਕੇ ਨਹੀਂ, ਪਰ ਇਹ ਜ਼ਰੂਰ ਆ ਵੀ ਤੁਹਾਨੂੰ ਫਿਲਮ ਦੇਖ ਕੇ ਐਂ ਲੱਗੂ ਵੀ ਪੰਜਾਬੀਆਂ 'ਚ ਵੀ ਕੁਛ ਖਾਈ ਪੀ ਵੀ ਜਾਵੇ, ਤੇ ਇਹ ਹੈਗਾ ਵੀ ਕੁਛ ਹੁੰਦੀਆਂ ਫਿਲਮਾਂ ਏਦਾਂ ਟਿਕਟਕੀ ਲਾ ਕੇ ਬੈਠਣਾ ਪੈਂਦਾ ਤੇ ਸਾਨੂੰ ਸਮਝਣੀ ਪੈਂਦੀ ਹੈ ਓਦਾਂ ਦੀ ਫਿਲਮ। ਜੀ, ਤੁਸੀਂ ਰਾਜਨੀਤੀ ਦੀ ਗੱਲ ਕੀਤੀ ਤੇ ਜੁਰਮ ਦੀ ਗੱਲ ਕੀਤੀ। ਹਾਂਜੀ, ਪੰਜਾਬ ਦੇ ਵਿੱਚ, ਕਿਉਂਕਿ ਤੁਸੀਂ ਪੰਜਾਬ ਦੇ ਨੌਜਵਾਨ ਹੋ, ਚਾਹੇ ਪੰਜਾਬ ਤੋਂ ਬਾਹਰ ਰਹਿੰਦੇ ਹੋ, ਜੇ ਮੈਂ ਤੁਹਾਨੂੰ ਪੰਜਾਬ ਦੀ ਰਾਜਨੀਤੀ ਦੇ ਬਾਰੇ ਦੋ ਸ਼ਬਦ ਕਹਿਣ ਨੂੰ ਆਖਾਂ, ਹਾਂਜੀ, ਤੇ ਕੀ ਕਹੋਗੇ? ਮੈਂ ਇਹੀ ਕਹੂੰਗਾ ਜੀ ਵੀ ਸਾਡੇ ਜਿਹੜੇ ਉੱਥੋਂ ਦੇ ਸਿਆਸਤਦਾਨ ਆ ਜਾਂ ਸਾਡੇ ਲੀਡਰ ਆ, ਉਹ ਸਟੇਟਸਮੈਨ ਬਣਨ, ਸਾਡੇ ਰੋਲ ਮਾਡਲ ਬਣਨ। ਸਾਡੇ ਕੋਲ ਰੋਲ ਮਾਡਲਸ ਦੀ ਕਮੀ ਹੋ ਰਹੀ ਆ, ਹੈ ਨਾ? ਸਾਡੇ ਜਿਹੜੀ ਯੰਗ ਜਨਰੇਸ਼ਨ ਆ ਉਹਨਾਂ ਕੋਲ ਰੋਲ ਮਾਡਲ ਹੀ ਨਹੀਂ ਰਹੇ, ਅਤੇ ਉਹ ਆਪਦੇ ਆਪ ਨੂੰ, ਆਪਦੇ ਕੈਰੈਕਟਰ ਨੂੰ, ਆਪਦੇ ਲੀਡਰਸ਼ਿਪ ਨੂੰ ਇੰਨਾ ਕੁ ਉੱਚਾ ਚੱਕਣ ਵੀ ਅਸੀਂ ਉਹਨਾਂ ਨੂੰ ਰੋਲ ਮਾਡਲ ਕਹਿ ਸਕੀਏ। ਜੀ, ਕਈਆਂ ਫਿਲਮਾਂ ਦੇ ਵਿੱਚ ਵੀ ਇਹ ਗੱਲ ਕਾਫੀ ਦੇਰ ਤੋਂ ਅਸੀਂ ਦੇਖਦੇ ਹਾਂ ਵੀ ਜਿਹੜੇ ਪੁਲਿਸ ਹੈਗੀ ਆ, ਪੁਲਿਸ ਨੂੰ ਵੀ ਕਰਪਟ ਦਿਖਾਇਆ ਜਾਂਦਾ, ਔਰ ਇਹ ਕਾਫੀ ਹੱਦ ਤੱਕ ਗੱਲ ਸੱਚ ਵੀ ਹੈ, ਪਰ ਕੋਈ ਵੀ ਜਿਹੜੀ ਗੱਲ ਹੁੰਦੀ ਆ ਉਹ 100% ਨਹੀਂ ਹੁੰਦੀ, ਆਪਾਂ ਸਾਰਿਆਂ ਨੂੰ ਇੱਕੋ ਤਕੜੀ 'ਚ ਨਹੀਂ ਤੋਲ ਸਕਦੇ। ਜਿੱਥੇ ਚੰਗੇ ਹੁੰਦੇ ਆ ਉੱਥੇ ਮਾੜੇ ਵੀ ਹੁੰਦੇ, ਜਿੱਥੇ ਮਾੜੇ ਹੁੰਦੇ ਆ, ਪਰ ਜਿਹੜੀ ਗਿਣਤੀ ਆ ਉਹ ਘੱਟ ਵੱਧ ਹੋ ਸਕਦੀ ਹੈ।
ਇਸੇ ਤਰ੍ਹਾਂ ਹੀ ਜਿਹੜੀ ਰਾਜਨੀਤੀ ਹੈ, ਜਦੋਂ ਵੀ ਰਾਜਨੀਤੀ ਨੂੰ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਇੱਕ ਨੈਗੇਟਿਵ ਤਰੀਕੇ ਦੇ ਨਾਲ ਦਿਖਾਇਆ ਜਾਂਦਾ, ਹਾਂਜੀ, ਕੀ ਪੰਜਾਬ ਦਾ ਜਿਹੜਾ ਭਵਿੱਖ ਹੈ ਤੁਹਾਡੇ ਹਿਸਾਬ ਨਾਲ ਹੋਵੇਗਾ ਕੀ? ਕਿਉਂਕਿ ਇਸ ਤਰ੍ਹਾਂ ਲੱਗਦਾ ਜੇ ਅਸੀਂ ਦੇਖੀਏ, ਚਾਹੇ ਉਹ ਫਿਲਮਾਂ ਦੇਖੀਏ ਅਤੇ ਚਾਹੇ ਉਹ ਅਸੀਂ ਅਸਲ ਜ਼ਿੰਦਗੀ ਦੇਖੀਏ, ਇਸ ਤਰ੍ਹਾਂ ਲੱਗਦਾ ਕਿ ਜਿਵੇਂ ਆਵਾ ਹੀ ਉੱਤਿਆ ਹੋਇਆ। ਹਾਂਜੀ, ਅਤੇ ਮਤਲਬ ਇਸ ਤਰ੍ਹਾਂ ਲੱਗਦਾ ਵੀ ਇੱਕ ਐਸਾ ਸਰਕਲ ਚੱਲ ਗਿਆ ਕਿ ਇਹ ਸਰਕਲ ਟੁੱਟ ਨਹੀਂ ਸਕਦਾ। ਤੁਸੀਂ ਪੰਜਾਬ ਦੇ ਨੌਜਵਾਨ ਨੂੰ ਇਹ ਪੰਜਾਬ ਦਾ ਭਵਿੱਖ ਜਿਹੜਾ ਕੀ ਹੋਵੇਗਾ ਅਤੇ ਇਹਦੇ ਬਾਰੇ ਦੋ ਸ਼ਬਦ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਇਹ ਵੀ ਇੱਕ ਗੱਲ ਬਹੁਤ ਚਿੰਤਾ ਵਾਲਾ ਵਿਸ਼ਾ ਹੀ ਆ, ਉਹ ਇਸ ਕਰਕੇ ਆ ਬਿਕੋਜ਼ ਸੱਚੀ ਆਵਾ ਉੱਤਿਆ ਪਿਆ। ਲੋਕ ਜਿਵੇਂ ਰਹਿ ਰਹੇ ਆ ਬਹੁਤ ਹਾਲਾਤ ਚੰਗੇ ਨਹੀਂ ਆ, ਸੱਚਾਈ ਤੋਂ ਦੂਰ ਭੱਜ ਕੇ ਖੁਸ਼ ਹੋ ਸਕਦੇ ਹਾਂ। ਯੂਨੋ ਉਹ ਜਿਵੇਂ ਆਪਾਂ ਅੰਗਰੇਜ਼ੀ 'ਚ ਕਹਿੰਦੇ ਹੁੰਦੇ ਹਾਂ ਲਿਵਿੰਗ ਇਨ ਡਿਨਾਇਲ, ਵੈਨ ਯੂ ਸਟਾਰਟ ਲਿਵਿੰਗ ਇਨ ਡਿਨਾਇਲ ਤਾਂ ਉਦੋਂ ਆਪਾਂ ਹੋ ਸਕਦਾ ਉਹ ਸਾਰਾ ਆਸੇ ਪਾਸੇ ਜੋ ਵਿਚਰ ਰਿਹਾ ਉਹਨੂੰ ਭੁੱਲ ਜਾਈਏ, ਪਰ ਜਦੋਂ ਸੱਚਾਈ ਨੂੰ ਸਾਹਮਣੇ ਆਪਦੇ ਰੱਖਦੇ ਹਾਂ ਜਾਂ ਉਹਦਾ ਸਾਹਮਣਾ ਕਰਦੇ ਹਾਂ ਤਾਂ ਉਦੋਂ ਅੰਦਰੋਂ ਬੜੀ ਇੱਕ ਚਿੰਤਾ ਉੱਭਰਦੀ ਆ ਜਾਂ ਇੱਕ ਡਰ ਲੱਗਣਾ ਸ਼ੁਰੂ ਹੋ ਜਾਂਦਾ। ਪਰ ਮੈਂ ਇਹ ਕਹਿੰਦਾ ਵੀ ਜਿਹੜੀ ਚੇਂਜ ਆ ਉਹ ਤਾਂ ਸੰਸਾਰ ਦਾ ਨਿਯਮ ਆ, ਉਹਨੇ ਤਾਂ ਆਉਣਾ ਹੀ ਆਉਣਾ, ਟਾਈਮ ਜ਼ਰੂਰ ਲੱਗ ਸਕਦਾ ਪਰ ਬਦਲੂਗਾ, ਚੀਜ਼ਾਂ ਬਦਲਣਗੀਆਂ। ਆਪਣੇ ਲੋਕ ਹੀ ਆਵਾਮ 'ਚ ਜਿਹੜੀ ਸ਼ਕਤੀ ਹੈ ਨਾ, ਉਹ ਕਿਸੇ ਹੋਰ 'ਚ ਸ਼ਕਤੀ ਹੈ ਨਹੀਂ, ਆਵਾਮ ਹੀ ਬਦਲੂਗਾ। ਬਿਲਕੁਲ, ਔਰ ਇਹਦੀਆਂ ਉਦਾਹਰਣਾਂ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੋਇਆ ਉਹ ਤੋਂ ਸਾਨੂੰ ਮਿਲਦੀ ਹੈ ਵੀ ਦੇਰ ਜ਼ਰੂਰ ਹੋ ਸਕਦੀ ਹੈ ਸਾਡੇ ਸਿਸਟਮ ਦੇ ਵਿੱਚ, ਅੰਧੇਰ ਨਹੀਂ ਹੋ ਸਕਦਾ। ਔਰ ਜਿਹੜੀ ਗੱਲ ਅਸੀਂ ਅਕਾਲ ਚੈਨਲ ਤੋਂ ਬਾਰ ਬਾਰ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨੋ, ਡੇਰਿਆਂ 'ਤੇ ਨਾ ਜਾਓ ਤੁਸੀਂ, ਮਤਲਬ ਇਹੋ ਜਿਹੜੇ ਅਸੀਂ ਮੈਸੇਜ ਦਿੰਦੇ ਹਾਂ ਇਹ ਮੈਂ ਕਹਿੰਦੀ ਹਾਂ ਕਿ ਲੋਕਾਂ ਤੱਕ ਇਹ ਜਿਹੜੇ ਮੈਸੇਜ ਨੇ ਇਹ ਪਹੁੰਚਣ। ਇਸੇ ਤਰ੍ਹਾਂ ਹੀ ਜਿਹੜਾ ਆਹ ਮੈਸੇਜ ਵੀ ਰਾਜਨੀਤੀ ਦਾ ਤੁਸੀਂ ਦੇ ਰਹੇ ਹੋ ਇਹ ਵੀ ਪਹੁੰਚੇਗਾ, ਤੁਹਾਨੂੰ ਕੀ ਲੱਗਦਾ? ਬਿਲਕੁਲ ਪਹੁੰਚੂਗਾ ਜੀ। ਮੈਂ ਇਹ ਕਹਿਣਾ ਹੁੰਦਾ ਜਿਹੜੇ ਦੇਖੋ ਸਾਧੂ ਸੰਤਾਂ ਦੀ ਆਪਾਂ ਵੀ ਗੁਰੂ ਗ੍ਰੰਥ ਸਾਹਿਬ 'ਚ ਵੀ ਇੱਜ਼ਤ ਕੀਤੀ ਗਈ ਆ ਜੀ, ਹੈ ਨਾ, ਆਪਾਂ ਸਾਰੇ ਹੀ ਕਰਦੇ ਹਾਂ, ਪਰ ਜਿਹੜੇ ਆ ਸਾਧੂ ਸੰਤ ਬਣੇ ਹੋਏ ਆ ਇਹ ਜਿਵੇਂ ਨਸ਼ੇ ਆ ਉਵੇਂ ਹੀ ਸਾਧੂ ਸੰਤ ਆ, ਇਹ ਨਸ਼ਿਆਂ ਤੋਂ ਵੀ ਭੈੜੇ ਆ। ਜੇ ਬੰਦੇ ਮਾੜਾ ਮੋਟਾ ਨਸ਼ਿਆਂ ਨਹੀਂ ਜਾਂਦੇ ਆ ਅਤੇ ਜਿਹੜੇ ਆਪਣੀਆਂ ਘਰ ਦੀਆਂ ਮਾਵਾਂ ਭੈਣਾਂ ਧੀਆਂ ਉਹ ਬਾਬਿਆਂ ਹੋ ਜਾਂਦੀਆਂ, ਪਰ ਜੇ ਤੁਸੀਂ ਗੁਰਦੁਆਰਾ ਸਾਹਿਬ ਜਾਓਗੇ ਤੁਹਾਡਾ ਹੁਣ ਪੰਜਾਬੀ 'ਚ ਕਹਿੰਦੇ ਹੁੰਦੇ ਬਾਪੂ ਤਾਂ ਉੱਥੇ ਬੈਠਾ, ਉਹਨੂੰ ਜਾ ਕੇ ਨਮਸਕਾਰ ਕਰੋ ਨਾ, ਇਹਨਾਂ ਨੇ ਆਪਾਂ ਨੂੰ ਕੀ ਦੇ ਦੇਣਾ, ਉਹਨੇ ਆਪੇ ਸਭ ਕੁਛ ਠੀਕ ਕਰ ਦੇਣਾ। ਅਤੇ ਆਪਾਂ ਜੇ ਉਸ ਜੜ੍ਹਾਂ ਤੋਂ ਦੂਰ ਭੱਜ ਗਏ, ਆਪਣੀ ਐਗਜ਼ਿਸਟੈਂਸ ਤੋਂ ਦੂਰ ਹੋ ਗਏ ਅਤੇ ਇਹ ਕੁਛ ਨਹੀਂ ਦੇ ਸਕਦੇ ਆਪਾਂ ਨੂੰ ਜੀ। ਅਤੇ ਇਹ ਗੱਲ ਹੌਲੀ ਹੌਲੀ ਸਮਝ ਆ ਜਾਊਗੀ ਵੀ ਅਸੀਂ ਡੇਰਿਆਂ ਡੂਰਿਆਂ 'ਤੇ ਅਤੇ ਬਾਬਿਆਂ ਤੋਂ ਦੂਰ ਰਹੀਏ। ਦੇਖੋ ਮੈਂ ਸੱਚੀਆਂ ਹੀ ਗੱਲਾਂ ਕਰਦਾ ਹੁੰਦਾ, ਨਾ ਮੈਂ ਕਦੇ ਬਾਬਿਆਂ ਨੂੰ ਇਹਨਾਂ ਨੂੰ ਮੰਨਿਆ, ਆਪਣਾ ਤਾਂ ਜਿਹੜਾ ਪਿਓ ਆ ਹੈ ਨਾ ਜਾਂ ਦਸਵੇਂ ਪਾਤਸ਼ਾਹ, ਆਪਣਾ ਤਾਂ ਪਿਓ ਵੀ ਉਹ ਆ ਅਤੇ ਆਪਣਾ ਬਾਪੂ ਵੀ ਉਹੀ ਆ, ਆਪਾਂ ਉੱਥੇ ਹੀ ਰਹਿੰਦੇ ਹਾਂ ਜੀ। ਬਿਲਕੁਲ ਸਹੀ। ਔਰ ਅੱਜ ਤੁਸੀਂ ਦੀਪ ਸਿੱਧੂ ਜੀ ਦੀਆਂ ਗੱਲਾਂ ਸੁਣ ਰਹੇ ਹੋ ਪੰਜਾਬੀ ਵਿਰਸਾ ਦੇ ਪ੍ਰੋਗਰਾਮ ਦੇ ਵਿੱਚ। ਜੋਰਾ ਦਸ ਨੰਬਰੀਆ ਫਿਲਮ ਦੀ ਅਸੀਂ ਵਾਰ ਵਾਰ ਗੱਲ ਇਸ ਕਰਕੇ ਕਰ ਰਹੇ ਹਾਂ ਕਿ ਉਹ ਬਹੁਤ ਜਲਦੀ ਰਿਲੀਜ਼ ਹੋਣ ਵਾਲੀ ਹੈ, ਉਹਦੇ ਮੁਤੱਲਕ ਤੁਸੀਂ ਕੁਝ ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਕੋਈ ਜਾਣਕਾਰੀ ਦੇਣੀ ਚਾਹੋ, ਕਿਉਂਕਿ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਤੁਹਾਡੇ ਅਗਲੇ ਪ੍ਰੋਜੈਕਟ ਬਾਰੇ ਵੀ ਪੁੱਛਣਾ ਚਾਹੁੰਦੀ ਹਾਂ। ਜਾਣਕਾਰੀ ਤਾਂ ਇਹੀ ਹੈ ਜੀ ਵੀ ਅਸੀਂ ਬਹੁਤ ਉਹ ਅੰਮ੍ਰਿਤਾ ਪ੍ਰੀਤਮ ਜੀ ਦੀ ਇੱਕ ਲਾਈਨ ਆ, ਗਿੱਲ ਸਾਹਿਬ ਕਹਿੰਦੇ ਹੁੰਦੇ ਆ, ਮੈਂ ਵੀ ਉਹਨੂੰ ਅੱਜ ਕਹਿ ਦਿੰਦਾ, ਮਾਣ ਆ ਸੁੱਚੇ ਇਸ਼ਕ 'ਤੇ ਪਰ ਹੁਨਰ ਦਾ ਦਾਵਾ ਨਹੀਂ ਕਰਦੇ। ਤਾਂ ਹੁਨਰ ਦਾ ਕੋਈ ਦਾਵਾ ਨਹੀਂ ਆ, ਪਰ ਜਿਹੜਾ ਸੁੱਚਾ ਇਸ਼ਕ ਆ ਸਾਡਾ ਉਹਦੇ 'ਤੇ ਸਾਨੂੰ ਮਾਣ ਆ, ਅਤੇ ਤੁਸੀਂ ਜਾ ਕੇ ਉਹ ਦੇਖਿਓ ਜ਼ਰੂਰ, ਉਨੀ ਤੁਹਾਨੂੰ ਇਮਾਨਦਾਰੀ ਦਿਖੂਗੀ ਜਦੋਂ ਤੁਸੀਂ ਫਿਲਮ ਦੇਖੋਗੇ। ਔਰ ਮੈਂ ਇਹ ਕਹਿੰਦੀ ਹੁੰਦੀ ਹਾਂ ਜਿਹੜੀ ਤੁਹਾਡੀ ਗੱਲ ਹੈਗੀ ਹੈ ਕਿ ਜਦੋਂ ਛੋਟਾ ਬੱਚਾ ਹੁੰਦਾ ਅਤੇ ਉਹਨੂੰ ਗੁਰਦੁਆਰੇ ਲੈ ਕੇ ਜਾਈਦਾ ਤਾਂ ਜਦੋਂ ਪਹਿਲਾਂ ਬੱਚਾ ਗੁਰਦੁਆਰੇ ਜਾਂਦਾ ਤਾਂ ਪ੍ਰਸ਼ਾਦ ਦੇ ਲਾਲਚ ਨੂੰ ਜਾਂਦਾ, ਹਾਂਜੀ, ਅਤੇ ਹੌਲੀ ਹੌਲੀ ਉਹ ਫਿਰ ਗੁਰੂ ਨਾਲ ਵੀ ਜੁੜਦਾ। ਔਰ ਇਸੇ ਤਰ੍ਹਾਂ ਹੀ ਜੇ ਅਸੀਂ ਆਪਣੇ ਬੱਚਿਆਂ ਨੂੰ ਜੋੜਨਾ ਚਾਹੁੰਦੇ ਹਾਂ, ਆਪਣੇ ਧਰਮ ਨਾਲ ਜੋੜਨਾ ਚਾਹੁੰਦੇ ਹਾਂ, ਆਪਣੇ ਵਿਰਸੇ ਨਾਲ ਜੋੜਨਾ ਚਾਹੁੰਦੇ ਹਾਂ, ਅਤੇ ਜਿਹੜੀਆਂ ਇਹ ਪੰਜਾਬੀ ਫਿਲਮਾਂ ਨੇ ਜਾਂ ਗੀਤ ਸੰਗੀਤ ਹੈ ਇਹ ਮਾੜੀ ਗੱਲ ਨਹੀਂ, ਸਾਨੂੰ ਆਪਣੇ ਬੱਚਿਆਂ ਨੂੰ ਫਿਲਮਾਂ ਦਿਖਾਉਣੀਆਂ ਚਾਹੀਦੀਆਂ ਨੇ ਔਰ ਗੀਤ ਸੰਗੀਤ ਨਾਲ ਵੀ ਜੋੜਨਾ ਚਾਹੀਦਾ, ਕਿਉਂਕਿ ਜੇ ਉਹ ਅੱਜ ਗੀਤ ਵੀ ਗਾਉਣਗੇ, ਪੰਜਾਬੀ ਗੀਤ ਗਾਉਣਗੇ ਜਾਂ ਪੰਜਾਬੀ ਫਿਲਮਾਂ ਦੇਖਣਗੇ ਤਾਂ ਉਹਨਾਂ ਨੂੰ ਘੱਟੋ ਘੱਟ ਪੰਜਾਬੀ ਤਾਂ ਆਵੇਗੀ। ਲਾਲਚ ਦੇ ਕੇ ਅਸੀਂ ਬੱਚਿਆਂ ਨੂੰ ਆਪਣੇ ਨਾਲ ਜੋੜਨਾ। ਨਹੀਂ ਜੀ, ਇਹ ਗੱਲ ਇਦੋਂ ਵੀ ਜ਼ਿਆਦਾ ਵੱਡੀ ਆ। ਮੈਂ ਇੱਕ ਲਾਲਚ ਤੋਂ ਫਰਾਂ ਦੀ ਜਿਹੜੀ ਗੱਲ ਆ ਉਹ ਇਹ ਆ ਵੀ ਇੱਕ ਪਰਸਨੈਲਿਟੀ ਇੱਕ ਇਨਕਲਕੇਟ ਕਰਦੇ ਹਾਂ ਆਪਾਂ ਆਪਦੀਆਂ ਜਿਹੜੀਆਂ ਕੁਆਲਿਟੀਜ਼ ਹੁੰਦੀਆਂ ਇੱਕ ਪਰਸਨੈਲਿਟੀ ਬਣਾਉਣ ਵਾਸਤੇ, ਹੈ ਨਾ, ਉਹਦੇ 'ਚ ਆਰਟ ਐਂਡ ਕਲਚਰ ਦਾ ਬਹੁਤ ਵੱਡਾ ਜਿਹੜਾ
ਇੱਕ ਯੋਗਦਾਨ ਹੁੰਦਾ ਬਿਲਕੁਲ ਹੈ ਨਾ ਇਹ ਆਰਟ ਐਂਡ ਕਲਚਰ ਦੀ ਗੱਲ ਆ ਇੱਥੇ ਕੋਈ ਲਾਲਚ ਦੀ ਜ਼ਰੂਰਤ ਨਹੀਂ ਇਹ ਆਪਣੇ ਅੰਦਰ ਹੀ ਹੁੰਦਾ ਜੀ ਹਨਾ ਇਹ ਤਾਂ ਸਿਰਫ ਉਹਨੂੰ ਆਪਾਂ ਐਜੂਕੇਟ ਕਰਨਾ ਉਹਨਾਂ ਨੂੰ ਵੀ ਇਹ ਐਕਸਪੋਜ਼ਰ ਵੀ ਦੇਣਾ ਵੀ ਆਹ ਸਾਡਾ ਸਾਹਿਤ ਆ ਆਹ ਆਰਟ ਐਂਡ ਕਲਚਰ ਆ ਦੇਖੋ ਜੇ ਤੁਹਾਨੂੰ ਚੰਗਾ ਲੱਗਦਾ ਤੇ ਮੈਂ ਦਾਵਾ ਕਰਦਾ ਵੀ ਭੱਜ ਕੇ ਦਿਖਾਉਂਦੇ ਨੇ ਇਸ ਤੋਂ ਬਿਲਕੁਲ ਔਰ ਜਿਹੜਾ ਆਰਟ ਐਂਡ ਕਲਚਰ ਹੈ ਜਾਂ ਸੱਭਿਆਚਾਰ ਹੈ ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ ਇਹ ਸਾਨੂੰ ਐਕਸੈਪਟ ਕਰਨਾ ਪਵੇਗਾ ਨਹੀਂ ਜੀ ਬਿਲਕੁਲ ਨਹੀਂ ਔਰ ਐਕਸੈਪਟ ਇਸ ਕਰਕੇ ਕਰਨਾ ਪਵੇਗਾ ਕਿ ਜੇ ਅਸੀਂ ਚੰਗੀ ਚੀਜ਼ ਜਿਹੜੀ ਆ ਉਹ ਪਰੋਸਾਂਗੇ ਤਾਂ ਫਿਰ ਮਾੜੀ ਚੀਜ਼ ਵੱਲ ਬੰਦਾ ਜਿਹੜਾ ਉਹ ਨਹੀਂ ਜਾਏਗਾ ਕਿਉਂਕਿ ਚੈਨਲ ਵੀ ਬਹੁਤ ਨੇ ਸਿਨੇਮਾ ਬਹੁਤ ਤਰ੍ਹਾਂ ਦਾ ਸਿਨੇਮਾ ਬਾਹਰ ਦੇਖਣ ਨੂੰ ਮਿਲਦਾ ਜੇ ਅਸੀਂ ਬੱਚਿਆਂ ਨੂੰ ਆਪ ਕਹਾਂਗੇ ਕਿ ਤੁਸੀਂ ਆਹ ਚੀਜ਼ ਦੇਖੋ ਅਸੀਂ ਉਹਨਾਂ ਨੂੰ ਆਪਣੇ ਸਹੀ ਕਲਚਰ ਦੇ ਨਾਲ ਆਪਣੇ ਸਹੀ ਸੱਭਿਆਚਾਰ ਨਾਲ ਜੋੜਾਂਗੇ ਤਾਂ ਉਹ ਚਮਕ ਦਮਕ ਵਾਲੀਆਂ ਹੋਰ ਜਿਹੜੀਆਂ ਗਲਤ ਚੀਜ਼ਾਂ ਨੇ ਉਹਨਾਂ ਵੱਲ ਉਹਨਾਂ ਦਾ ਧਿਆਨ ਜਿਹੜਾ ਉਹ ਨਹੀਂ ਜਾਏਗਾ ਹਾਂਜੀ ਮੈਂ ਇਹਨਾਂ ਦੇਖੋ ਮੈਂ ਅਗੇਨ ਮੇਰੀ ਥੋੜ੍ਹੀ ਜਿਹੀ ਜਿਹੜੀ ਸੋਚ ਆ ਉਹ ਆਏ ਆ ਵੀ ਉਹ ਨਿੱਤਰ ਆਉਂਦੀ ਹੈ ਚੀਜ਼ ਆਪੇ ਜੀ ਕੋਈ ਇਹਦੇ 'ਚ ਵਰੀ ਕਰਨ ਦੀ ਗੱਲ ਨਹੀਂ ਹੁੰਦੀ ਕੋਈ ਚਮਕ ਦਮਕ ਹੋਵੇ ਕੁਛ ਹੋਵੇ ਉਹ ਕੋਈ ਏਡੀ ਖਾਸ ਗੱਲ ਨਹੀਂ ਹੁੰਦੀ ਮਤਲਬ ਮੁੜ ਕੇ ਬੰਦਾ ਆਪਣੇ ਘਰ ਹੀ ਆਉਂਦਾ ਆ ਜਾਂਦਾ ਮੁੜ ਘੁੜ ਕੇ ਉਸੇ ਬੋਰਡ ਥੱਲੇ ਆਉਣਾ ਪੈਂਦਾ ਹਾਂਜੀ ਅਗਲੀ ਕੋਈ ਫਿਲਮ ਵੀ ਤਿਆਰੀ ਕਰ ਰਹੇ ਹੋ ਨਾਲ ਨਾਲ ਹਾਂਜੀ ਅਗਲੀ ਫਿਲਮ ਹੈ ਜੀ ਸਾਡੇ ਵਾਲੇ ਜਤਿੰਦਰ ਮੋਹਰ ਨੇ ਡਾਇਰੈਕਟ ਕੀਤੀ ਹੈ ਜੀ ਉਹਨਾਂ ਨੇ ਕਿੱਸਾ ਪੰਜਾਬ ਬਣਾਈ ਸੀ ਮਿੱਟੀ ਬਣਾਈ ਸੀ ਸਿਕੰਦਰ ਬਣਾਈ ਸੀ ਉਹ ਵੀ ਬਹੁਤ ਸੁਲਝੇ ਹੋਏ ਫਿਲਮ ਮੇਕਰ ਆ ਤੇ ਉਹਦਾ ਨਾਂ ਹੀ ਤੁਹਾਨੂੰ ਦੱਸ ਦਿੰਦਾ ਸਾਡੇ ਵਾਲੇ ਇਹ ਤਾਂ ਸਾਡੇ ਵਾਲੇ ਬੰਦੇ ਆ ਹਨਾ ਇਹ ਤਾਂ ਸਾਡੇ ਵਾਲੇ ਆ ਤਾਂ ਸਾਡੇ ਵਾਲੇ ਪਿੰਡਾਂ ਦੇ ਆ ਯਾਰ ਇਹ ਸਾਡੇ ਵਾਲੇ ਇਲਾਕੇ ਦੇ ਆ ਯਾਰ ਇਹ ਉਹ ਸਾਂਝ ਦੀ ਫਿਲਮ ਆ ਪਿਆਰ ਦੀ ਫਿਲਮ ਆ ਪਰਿਵਾਰਾਂ ਦੀ ਫਿਲਮ ਆ ਅਤੇ ਉਹ ਅਗਲੀ ਫਿਲਮ ਹੈ ਜੀ ਜਿਹੜੀ ਆਊਗੀ ਇਹ ਤੋਂ ਬਾਅਦ ਮੈਨੂੰ ਪਤਾ ਹੈ ਕਿ ਤੁਸੀਂ ਇਹ ਸੋਚ ਕੇ ਤੁਹਾਡੀ ਇਹ ਸੋਚ ਨਹੀਂ ਸੀ ਜਦੋਂ ਤੁਸੀਂ ਵੱਡੇ ਹੋ ਰਹੇ ਸੀਗੇ ਕਿ ਮੈਂ ਐਕਟਰ ਬਣੂੰਗਾ ਪਰ ਤੁਹਾਨੂੰ ਮੌਕੇ ਇਸ ਤਰ੍ਹਾਂ ਦੇ ਮਿਲ ਗਏ ਕਿ ਤੁਸੀਂ ਐਕਟਰ ਬਣ ਗਏ ਅਤੇ ਹੁਣ ਤੁਸੀਂ ਜਦੋਂ ਬੰਦਾ ਐਕਟਰ ਬਣ ਜਾਂਦਾ ਇੱਕ ਫਿਰ ਉਹਦੇ ਸੁਪਨੇ ਵੀ ਹੁੰਦੇ ਆ ਤੁਹਾਡਾ ਕੋਈ ਸੁਪਨਾ ਵੀ ਹੈ ਕਿ ਕੋਈ ਮੈਂ ਇਸ ਤਰ੍ਹਾਂ ਦਾ ਰੋਲ ਕਰਾਂ ਕਿਉਂਕਿ ਹੁਣ ਤੁਹਾਨੂੰ ਸਾਰੀ ਦੁਨੀਆ ਦੇਖ ਰਹੀ ਹੈ ਅਕਾਲ ਚੈਨਲ ਦੇ ਜ਼ਰੀਏ ਅਤੇ ਕੋਈ ਪ੍ਰੋਡਿਊਸਰ ਕੋਈ ਡਾਇਰੈਕਟਰ ਜਿਨ੍ਹਾਂ ਨਾਲ ਤੁਸੀਂ ਪਹਿਲਾਂ ਕੰਮ ਨਹੀਂ ਕੀਤਾ ਉਹਨਾਂ ਨੂੰ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਇੱਦਾਂ ਦਾ ਰੋਲ ਮੇਰੇ ਲਈ ਬਣਾਓ ਮੈਂ ਇੱਦਾਂ ਦਾ ਰੋਲ ਕਰਨਾ ਚਾਹੁੰਦਾ ਮੈਂ ਹੁਣੇ ਕੁਲੀ ਜਿਹੜੇ ਸਾਡੇ ਇੱਥੇ ਆ ਜੀ ਜਾਂ ਹੋਰ ਵੀ ਮੈਨੂੰ ਬਾਹਰ ਆਪਣੇ ਬੰਦੇ ਜਾਣਦੇ ਆ ਮੈਂ ਉਹਨਾਂ ਨੂੰ ਇਹ ਕਹਿ ਰਿਹਾ ਸੀ ਯਾਰ ਮੈਂ ਆਈ ਵਾਂਟ ਟੂ ਗੋ ਟੂ ਐਲ ਏ ਐਂਡ ਆਈ ਵਾਂਟ ਟੂ ਡੂ ਸਮਥਿੰਗ ਇਨ ਹਾਲੀਵੁੱਡ ਅੱਛਾ ਜੀ ਹਾਂਜੀ ਬਿਕੋਜ਼ ਤੇ ਹਾਲੀਵੁੱਡ ਵਾਲੇ ਸੁਣ ਲਓ ਤੁਸੀਂ ਵੈਸੇ ਇੰਗਲਿਸ਼ 'ਚ ਕਿਹਾ ਉਹਨਾਂ ਨੂੰ ਪਤਾ ਲੱਗ ਗਿਆ ਹਾਂਜੀ ਹੈਨਾ ਇੰਗਲਿਸ਼ 'ਚ ਤਾਂ ਚਲੋ ਕਿਹਾ ਪਰ ਉਹ ਜਿਵੇਂ ਨੈਚੁਰਲ ਜਿੰਨੀ ਫਿਲਮਾਂ ਬਣਾਉਂਦੇ ਆ ਸਿਨੇਮਾ ਬਣਾਉਂਦੇ ਆ ਮੈਨੂੰ ਬਹੁਤ ਚੰਗਾ ਲੱਗਦਾ ਮੈਂ ਵੋਲ ਸਿਨੇਮਾ ਨੂੰ ਫੋਲੋ ਕਰਦਾ ਅਤੇ ਮੈਂ ਚਾਹੁੰਦਾ ਵੀ ਮੈਂ ਉੱਥੇ ਜਾ ਕੇ ਕੰਮ ਕਰਾਂ ਅਤੇ ਉਹੀ ਪੰਜਾਬੀਅਤ ਪੰਜਾਬ ਅਤੇ ਪੰਜਾਬੀ ਜਿਹੜੀ ਆ ਉੱਥੇ ਵੀ ਆਪਾਂ ਲੈ ਕੇ ਜਾਈਏ ਉੱਥੇ ਵੀ ਆਪਣੇ ਬਹੁਤ ਟੈਲੈਂਟਡ ਬੰਦੇ ਜਿਹੜੇ ਬੈਠੇ ਆ ਅਤੇ ਉਹ ਹੈਲਪ ਵੀ ਕਰਨਗੇ ਅਤੇ ਜਿਹੜਾ ਪਿੱਛੇ ਫਿਰ ਆਪਦਿਆਂ ਨੂੰ ਮਾਣ ਵੀ ਹੁੰਦਾ ਵੀ ਸਾਡਾ ਮੁੰਡਾ ਸਾਡਾ ਭਰਾ ਸਾਡਾ ਜਿਹੜਾ ਆਪਦਾ ਸਾਡੇ ਵਾਲਾ ਉਹ ਬੈਠਾ ਜੀ ਦੇਖੋ ਇਲੇ ਹੈ ਨਾ ਉਹ ਗੱਲ ਵੀ ਇੱਕ ਹੁੰਦੀ ਆ ਉਹ ਬਸ ਉਹ ਉਹੀ ਚੀਜ਼ਾਂ ਆਪਾਂ ਨੂੰ ਲਈ ਜਾਂਦੀਆਂ ਫਿਰ ਅੱਗੇ ਜੀ ਜੀ ਤੁਸੀਂ ਪੰਜਾਬ ਦੇ ਨੌਜਵਾਨ ਹੋ ਔਰ ਪੰਜਾਬ ਤੋਂ ਦੂਰ ਜਾ ਕੇ ਵੀ ਪੰਜਾਬੀਅਤ ਨਾਲ ਜੁੜੇ ਹੋਏ ਹੋ ਉੱਥੇ ਸਾਡੇ ਬਹੁਤ ਸਾਰੇ ਭੈਣ ਭਰਾ ਤਾਂ ਚਲੋ ਦੂਸਰੇ ਦੇਸ਼ਾਂ ਦੇ ਵਿੱਚ ਜਾ ਕੇ ਵੱਸ ਚੁੱਕੇ ਨੇ ਪਰ ਜਿਹੜੇ ਉੱਥੇ ਰਹਿੰਦੇ ਨੇ ਹੁਣ ਹਾਂਜੀ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਸਮਾਜਿਕ ਬੁਰਾਈਆਂ ਉਹਨਾਂ ਵਿੱਚ ਘਿਰੀ ਹੋਈ ਹੈ ਉਹਨਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਪੰਜਾਬ ਦੇ ਮੁੰਡੇ ਪੰਜਾਬ 'ਚ ਰਹਿੰਦੇ ਆ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ ਦੇਖੋ ਸੁਨੇਹਾ ਦੇਣ ਵਾਸਤੇ ਤਾਂ ਮੈਂ ਬਹੁਤ ਉਹਨਾਂ ਉਸ ਲਾਇਕ ਹੋਵਾਂ ਨਾ ਹੋਵਾਂ ਮੈਨੂੰ ਪਤਾ ਨਹੀਂ ਪਰ ਮੈਂ ਇਹ ਜ਼ਰੂਰ ਕਹੂੰਗਾ ਵੀ ਕਰੇਜ ਜਿਹੜਾ ਨਾ ਤੁਹਾਡੇ ਅੰਦਰ ਸਾਹਸ ਉਹ ਬਹੁਤ ਜ਼ਰੂਰੀ ਆ ਉਹਨੂੰ ਨਾ ਮਰਨ ਦਿਓ ਜੀ ਡਰ ਕੇ ਜਿਹੜਾ ਡਰ ਆ ਉਹ ਖਿੱਚ ਲੈਂਦਾ ਪਿੱਛੇ ਤੁਹਾਨੂੰ ਆਈ ਫੀਲ ਕਰੇਜ ਇਜ਼ ਵੈਰੀ ਇੰਪੋਰਟੈਂਟ ਤਾਂ ਹੌਸਲਾ ਨਹੀਂ ਹਾਰਨਾ ਮਤਲਬ ਉਹ ਨਹੀਂ ਹਾਰ ਸਕਦੇ ਤੁਸੀਂ ਜੀ ਹਾਂਜੀ ਅਤੇ ਮੈਂ ਚਾਹੁੰਦੀ ਤਾਂ ਇਹ ਸੀ ਵੀ ਗੱਲਾਂ ਕਰੀ ਜਾਵਾਂ ਹਾਂਜੀ ਟਾਈਮ ਪਰ ਇਜਾਜ਼ਤ ਨਹੀਂ ਹੋਰ ਦਿੰਦਾ ਪਰ ਮੈਂ ਸ਼ੁਰੂ 'ਚ ਕਿਹਾ ਸੀ ਵੀ ਅਸੀਂ ਕਾਫੀ ਜਿਹੜੇ ਵਿਸ਼ੇ ਨੇ ਉਹਨਾਂ ਨੂੰ ਛੋਹਣ ਦੀ ਕੋਸ਼ਿਸ਼ ਕਰਾਂਗੇ ਹਾਂਜੀ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਔਰ ਤੁਹਾਨੂੰ ਬਹੁਤ ਸਾਰੀਆਂ ਦੁਆਵਾਂ ਦਿੰਦੀ ਹਾਂ ਕਿ ਤੁਸੀਂ ਇਸ ਫਿਲਮ ਦੇ ਜ਼ਰੀਏ ਹੋਰ ਵੀ ਹੀਰੋ ਤੋਂ ਵੀ ਹੀਰਾ ਬਣ ਜਾਓ ਹੁਣ ਅਤੇ ਔਰ ਇਸ ਤੋਂ ਤੁਹਾਨੂੰ ਜੋ ਤੁਸੀਂ ਉਮੀਦ ਰੱਖੀ ਹੈ ਇਸ ਫਿਲਮ ਤੋਂ ਉਸ ਤੋਂ ਵੀ ਵੱਧ ਤੁਹਾਨੂੰ ਮਿਲੇ ਔਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਗੱਲ ਕਹਾਂਗੀ ਕਿ ਇਹਨਾਂ ਦੀ ਸਾਨੂੰ ਸਪੋਰਟ ਕਰਨ ਦੀ ਲੋੜ ਹੈ ਚੰਗੀਆਂ ਫਿਲਮਾਂ ਨੂੰ ਸਾਨੂੰ ਜ਼ਰੂਰ ਜਾ ਕੇ ਦੇਖਣਾ ਚਾਹੀਦਾ ਅਤੇ ਜੇ ਅਸੀਂ ਸਪੋਰਟ ਕਰਾਂਗੇ ਤਾਂ ਹੀ ਹੋਰ ਵਧੀਆ ਫਿਲਮਾਂ ਬਣਨਗੀਆਂ ਤੁਸੀਂ ਕੀ ਸੁਨੇਹਾ ਦਿਓਗੇ ਜਾਣ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਸੁਨੇਹਾ ਇਹੀ ਦੇਵਾਂਗਾ ਜੀ ਵੀ ਜਾ ਕੇ ਫਿਲਮ ਦੇਖੋ
ਤੁਹਾਡੇ ਪਿਆਰ ਦੀ ਜ਼ਰੂਰਤ ਆ, ਤੁਹਾਡੇ ਸਾਥ ਦੀ ਜ਼ਰੂਰਤ ਆ। ਜੇ ਤੁਸੀਂ ਨਹੀਂ ਤਾਂ ਅਸੀਂ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਸਾਡੀ ਕੋਈ ਪਹਿਚਾਣ ਨਹੀਂ ਹੈ ਜੇ ਤੁਸੀਂ ਉਹ ਪਹਿਚਾਣ ਸਾਨੂੰ ਨਹੀਂ ਦਿੰਦੇ। ਤਾਂ ਚੰਗੀਆਂ ਫਿਲਮਾਂ ਤਾਂ ਹੀ ਬਣਾਵਾਂਗੇ ਜੇ ਸਰਾਹੀਆਂ ਜਾਣਗੀਆਂ, ਅਤੇ ਜੇ ਨਹੀਂ ਚੰਗੀ ਲੱਗੀ ਤਾਂ ਚਾਹੇ ਗਾਲਾਂ ਕੱਢ ਲਿਓ, ਉਹ ਵੀ ਮਨਜ਼ੂਰ ਆ। ਅਤੇ ਜੇ ਚੰਗੀ ਲੱਗੀ ਤਾਂ ਸਾਨੂੰ ਪਲੀਜ਼ ਦੱਸਿਓ, ਅਤੇ ਉਹ ਹੱਲਾਸ਼ੇਰੀ ਸਾਨੂੰ ਬਹੁਤ ਦੂਰ ਤਾਂ ਹੀ ਲਿਜਾਊਗੀ। ਬਹੁਤ ਬਹੁਤ ਸ਼ੁਕਰੀਆ ਦੀਪ ਜੀ, ਵੰਸ ਅਗੇਨ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਟੂਡੀਓ ਦੇ ਵਿੱਚ ਆਏ। ਔਰ ਮੈਂ ਆਪਣੇ ਦਰਸ਼ਕਾਂ ਨੂੰ ਵੀ ਇਹ ਕਹਿੰਦੀ ਹਾਂ ਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਨੂੰ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰਨ ਦੀ ਲੋੜ ਹੈਗੀ ਹੈ। ਅਗਲੇ ਹਫ਼ਤੇ ਤੁਹਾਡੀ ਸੇਵਾ ਦੇ ਵਿੱਚ ਮੈਂ ਫਿਰ ਹਾਜ਼ਰ ਹੋ ਜਾਵਾਂਗੀ ਇੱਕ ਨਵੇਂ ਮਹਿਮਾਨ ਦੇ ਨਾਲ। ਤੁਸੀਂ ਆਪਣਾ ਰੱਖਿਓ ਜੀ ਬਹੁਤ ਸਾਰਾ ਖਿਆਲ, ਅਤੇ ਸਾਡੇ ਦੋਨਾਂ ਦੇ ਵੱਲੋਂ ਬਹੁਤ ਪਿਆਰ ਨਾਲ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।